PC24RETV ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਜ਼ਖਮੀ ਹੋਇਆ ਹੋਸਟ ਪਾਲ ਚੀਮਾ। ਕੁਛ ਕੁ ਦਿਨ ਹੋਏ ਆ, 2 ਕੁ ਹਫ਼ਤੇ ਹੋ ਗਏ ਜਦੋਂ ਗਲੇ ਨੇ ਕੰਮ ਕਰਨਾ ਬੰਦ ਕਰ ਦਿੱਤਾ ਤੇ ਸਾਡੇ ਦੋਸਤ ਸਰਬਜੀਤ ਜੀ ਪ੍ਰੋਗਰਾਮ ਨੂੰ ਕੁਛ ਦਿਨ ਧੱਕਾ-ਧੁੱਕਾ ਲਾਉਂਦੇ ਰਹੇ ਆ। ਤੁਹਾਨੂੰ ਪਤਾ ਐਵਰੀਬਾਡੀ ਇਜ਼ ਬਿਜ਼ੀ, ਅੰਡਰਸਟੈਂਡ ਕਰ ਸਕਦਾ, ਪਰ ਅਸੀਂ ਪਿਛਲੇ 1-2 ਦਿਨ ਇਹਨੂੰ ਪ੍ਰੋਗਰਾਮ ਰਨ ਨਹੀਂ ਕਰ ਸਕੇ ਕਿਉਂਕਿ ਇੰਨੀ ਵੀ ਆਵਾਜ਼ ਸਾਡੇ ਗਲੇ 'ਚੋਂ ਨਹੀਂ ਸੀ ਨਿਕਲਦੀ। ਪਰ ਲੱਗਦਾ ਕਿ ਥੋੜ੍ਹਾ ਜਿਹਾ ਵਾਪਸੀ 'ਤੇ ਆ ਰਿਹਾ ਅਤੇ ਬੋਲਣ ਨੂੰ ਅਸੀਂ ਵੀ ਨਹੀਂ ਰਹਿ ਸਕਦੇ, ਹਾਲਾਂਕਿ ਡਾਕਟਰ ਨੇ ਕਿਹਾ ਕਿ ਘੱਟ ਬੋਲਣਾ ਚਾਹੀਦਾ, ਪਰ ਦੇਖੀ ਜਾਊਗੀ ਜੋ ਹੋਏਗਾ। ਪਫਰ ਨਾਲ ਗੱਡੀ ਖਿੱਚੀ ਜਾਂਦੇ ਹਾਂ। ਪ੍ਰੋਗਰਾਮ ਦੇ ਵਿੱਚ ਅਸੀਂ ਗੱਲਾਂ ਕਰਨੇ ਚਾਹਾਂਗੇ ਕਿ ਜਿਹੜੀ ਮੌਰਗੇਜ ਹੈਗੀ ਆ ਉਹਦੇ 'ਚ ਸਾਨੂੰ ਪਤਾ ਕਿ ਬੈਂਕ ਆਫ ਕੈਨੇਡਾ ਨੇ ਰੇਟ ਚੱਕੇ ਆ। ਉਹਦੀ ਵਜ੍ਹਾ ਕੀ ਹੈਗੀ ਆ, ਉਹਦੇ ਬਾਰੇ ਗੱਲ ਕਰਾਂਗੇ। ਸ਼ਾਇਦ ਤੁਹਾਨੂੰ ਵੀ ਇਹਦੇ ਬਾਰੇ ਕੁਛ ਪਤਾ ਹੀ ਹੈ ਕਿ ਜਿਹੜੀ ਹਾਊਸਿੰਗ ਮਾਰਕੀਟ ਦੇ ਵਿੱਚ ਇੱਕ ਰਿਬਾਊਂਡ ਆਇਆ, ਉਹਨੂੰ ਦੇਖ ਕੇ ਬੈਂਕ ਆਫ ਕੈਨੇਡਾ ਵੀ ਡਰ ਗਿਆ। ਉਹ ਕਹਿੰਦਾ ਯਾਰ ਇਹ ਪੀਲ ਰੀਜਨ ਵਾਲੇ ਤਾਂ ਹਟਦੇ ਨਹੀਂ ਮਕਾਨ ਖਰੀਦਣ ਤੋਂ, ਭਾਵੇਂ ਜਿੱਥੇ ਮਰਜ਼ੀ ਚੱਕ ਕੇ ਲੈ ਜਾਈਏ, ਇਹਨਾਂ ਨੂੰ ਨੱਥ ਪਾਣੀ ਜ਼ਰੂਰੀ ਹੈ। ਉਹਨਾਂ ਨੂੰ ਨੱਥ ਪਾਉਣ ਵਾਸਤੇ ਉਹਨਾਂ ਨੇ ਰੇਟ ਚੱਕੇ ਆ ਅਤੇ ਤੁਸੀਂ ਹਲੇ ਵੀ ਨਹੀਂ ਰੁਕੇ ਅਤੇ ਫਿਰ ਅਗਲਾ ਰੇਟ ਤਾਂ ਫਿਰ ਤਿਆਰ ਹੈ। ਥੋੜ੍ਹੇ ਦਿਨ ਰੁਕ ਜਾਓ, ਇੱਕ ਹੋਰ ਝਟਕਾ ਜਿਹੜਾ ਸਾਨੂੰ ਪੂਰਾ ਮੇਰੇ ਨਾਲ ਆ। ਸਾਡੇ ਨਾਲ ਜੁੜਨਗੇ ਸਰਬਜੀਤ ਲੁੱਦੜ ਜੀ, ਜਿਹੜੇ ਕਿ ਇੰਸ਼ੋਰੈਂਸ ਦੇ ਵਿੱਚ ਬਹੁਤ ਹੀ ਮਹਾਰਤ ਰੱਖਦੇ। ਉਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਅਸੀਂ ਸਾਰੇ ਆਪਣੇ ਦਰਸ਼ਕਾਂ ਨੂੰ ਜਿਹੜੇ ਆਪਣਾ ਅੱਜ ਜਨਮ ਦਿਨ ਮਨਾ ਰਹੇ ਆ, ਐਨੀਵਰਸਰੀ ਮਨਾ ਰਹੇ ਆ, ਜਿਹਨੂੰ ਸਾਲਗਿਰਾ ਕਹਿੰਦੇ ਆ, ਖੱਟੀ ਮਿੱਠੀ ਕੋੜੀ ਜਿਹੋ ਜਿਹੀ ਵੀ ਹੈਗੀ ਹੈ, ਐਨੀਵਰਸਰੀ ਤੇ ਐਨੀਵਰਸਰੀ ਹੈ, ਮਿੱਠੀ ਜੇਲ ਕਹਿੰਦੇ ਕੀ ਬੰਦੇ, ਜਿਹੜੇ ਆਪਣੇ ਘਰ ਆਪਣੇ ਨਵੇਂ ਜਨਮ ਦੀਆਂ ਖੁਸ਼ੀਆਂ ਮਨਾ ਰਹੇ ਆ, ਜਿਨ੍ਹਾਂ ਨੇ ਆਪਣੇ ਘਰਾਂ ਦੀ ਕਲੋਜ਼ਿੰਗ ਕਰਾ ਕੇ ਪੋਜੈਸ਼ਨ ਲੈ ਲਿਆ, ਅੰਦਰ ਚਲੇ ਗਏ, ਜਿਨ੍ਹਾਂ ਨੇ ਆਪਣੀ ਆਮਦਨ ਇੱਕ ਢੁਕਵੀਂ ਇੰਸ਼ੋਰੈਂਸ ਪੋਲਿਸੀ ਨਾਲ ਸੁਰੱਖਿਅਤ ਕਰ ਲਈ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ। ਅਕਬਰ ਵਾਰਿਸ ਸਾਹਿਬ ਜੀ ਦਾ ਸੁਨੇਹਾ ਤੁਹਾਡੇ ਸਾਰਿਆਂ ਵਾਸਤੇ ਇਹ ਹੈ ਵੀ ਗੱਡੀ ਰੋਡ 'ਤੇ ਲੈ ਕੇ ਬਾਅਦ 'ਚ ਜਾਇਓ, ਪਹਿਲਾਂ ਇਹ ਚੈੱਕ ਜ਼ਰੂਰ ਕਰ ਲਓ ਕਿ ਟਾਇਰਾਂ 'ਚ ਹਵਾ ਭਰੀ ਹੈ, ਟ੍ਰੇਡ ਪੂਰੀ ਤੁਹਾਡੀ ਹੈਗੀ ਹੈ, ਬ੍ਰੇਕਾਂ ਕੰਮ ਕਰਦੀਆਂ, ਫਲੂਡ ਸਾਰੇ ਹੈਗੇ, ਖਾਸ ਕਰਕੇ ਵਿੰਡਸ਼ੀਲਡ ਵਾਸ਼ਰ ਫਲੂਡ ਜਿਹਦੀ ਟਿਕਟ ਬੜੀ ਵੱਡੀ ਹੈ। ਸਾਨੂੰ ਵੀ ਨਹੀਂ ਸੀ ਪਤਾ ਇਸ ਚੀਜ਼ ਦਾ, ਪਰ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਸਾਨੂੰ ਪਤਾ ਲੱਗਿਆ ਕਿ ਕਿੰਨੀ ਕੁ ਜ਼ਿਆਦਾ ਸਿਗਨੀਫਿਕੈਂਟ ਹੈਗੀ ਆ ਵਿੰਡਸ਼ੀਲਡ ਵਾਸ਼ਰ ਫਲੂਇਡ ਦੀ ਲੋੜ ਕਾਰ ਦੇ ਵਿੱਚ ਜਾਂ ਕਿਸੇ ਵੀ ਕਮਰਸ਼ੀਅਲ ਵਹੀਕਲ ਦੇ ਵਿੱਚ। ਆਓ ਇਸ ਤੋਂ ਪਹਿਲਾਂ ਆਪਾਂ ਅੱਗੇ ਚੱਲੀਏ, ਆਪਾਂ ਫਟਾਫਟ ਇਹਨਾਂ ਨੂੰ ਫੜ ਲਈ ਕਿਉਂਕਿ ਉਹਨਾਂ ਨੇ ਮੈਨੂੰ ਇੱਕ ਧਮਕੀ ਦਿੱਤੀ ਹੈ ਕਿ ਜੇ ਤੂੰ ਮੈਨੂੰ ਇੰਨੇ ਵਜੇ ਤੋਂ ਪਹਿਲਾਂ ਨਹੀਂ ਸਟੇਜ 'ਤੇ ਲਿਆ, ਤੂੰ ਜਾਣ ਤੇਰਾ ਕੰਮ ਜਾਣੇ। ਅਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਸਰਬਜੀਤ ਲੁੱਦੜ ਜੀ ਦਾ। ਸਰਬਜੀਤ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਂ ਕਿਹਾ ਸੀ ਮੈਨੂੰ ਇੰਨੇ ਵਜੇ ਤੱਕ ਜਾਣ ਦਿਓ। ਤੁਹਾਨੂੰ ਪਤਾ ਜਦੋਂ ਆਪਾਂ ਗੱਲਾਂ ਕਰਦੇ ਹਾਂ, ਆਪਾਂ ਅਕਸਰ ਹੀ ਟਾਈਮ ਦਾ ਨਾ ਟਰੈਕ ਲੂਜ਼ ਕਰ ਜਾਈਦਾ। ਬੜੇ ਘੱਟ ਬੰਦੇ ਹੁੰਦੇ ਜਿਹਨਾਂ ਤੁਹਾਡੀ ਕੈਮਿਸਟਰੀ ਮੈਚ ਕਰਦੀ। ਥੈਂਕ ਯੂ ਜੀ। ਤੁਹਾਡਾ ਪ੍ਰੋਗਰਾਮ ਕਰਦੇ ਕਰਦੇ ਸਾਨੂੰ ਲੱਗਦਾ ਨਹੀਂ ਕਿ ਘੰਟਾ ਸਾਡਾ ਕਦੋਂ ਨਿਕਲ ਗਿਆ। ਤੇ ਮੈਂ ਕਿਹਾ ਤੁਸੀਂ ਤੁਹਾਡਾ ਸ਼ੁਕਰੀਆ, ਤੁਸੀਂ 3-4 ਦਿਨ ਬੜਾ ਸਾਡਾ ਪ੍ਰੋਗਰਾਮ ਖਿੱਚਿਆ, ਤੁਹਾਨੂੰ ਇੱਕ ਨਵਾਂ ਤਜਰਬਾ ਰਿਹਾ। ਕਿੱਦਾਂ ਰਿਹਾ ਕਿੰਨਾ ਕੁ ਤੁਹਾਡਾ ਬਲੱਡ ਪ੍ਰੈਸ਼ਰ ਵਧਿਆ ਤੇ ਹਾਰਟ ਰੇਟ ਵਧਿਆ ਤੁਹਾਡਾ? ਨਹੀਂ 12 ਸਾਲ ਟੀਚਿੰਗ ਕੀਤੀ ਹੈ ਤੇ ਬੋਲਣ ਦਾ ਤੇ ਬਹੁਤ ਐਕਸਪੀਰੀਅੰਸ ਹੈ। ਤੇ ਉਸ ਤੋਂ ਬਾਅਦ 14 ਸਾਲ ਇਸ ਮੁਲਕ 'ਚ ਇੰਸ਼ੋਰੈਂਸ ਵੇਚਦਿਆਂ ਨੂੰ ਹੋ ਗਏ ਆ। ਸੋ ਬੋਲਣਾ ਇਜ਼ ਨਾਟ ਏ ਪ੍ਰੋਬਲਮ, ਪਰ ਜ਼ਰੂਰੀ ਹੁੰਦਾ ਹੈ ਕਿ ਤੁਸੀਂ ਜੋ ਬੋਲ ਰਹੇ ਹੋ ਉਹਦੀ ਕੀ ਵੈਲਿਊ ਹੈ ਜੀ, ਹੈ ਨਾ। ਬੋਲਣ ਨੂੰ ਤੇ ਬਹੁਤ ਲੋਕੀ ਜੋ ਮਰਜ਼ੀ ਜਿੱਥੇ ਮਰਜ਼ੀ ਅੱਜ ਅਸੀਂ ਸੁਣੇ ਜਾਂਦੇ ਹਾਂ। ਮੈਂ ਵੈਸੇ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਨਾ ਅਸੀਂ ਡਿਸਕਸ ਕਰਦੇ, ਨਾ ਮੈਂ ਇੰਨਾ ਜ਼ਿਆਦਾ ਕੁਛ ਇੰਟਰਸਟ ਰੱਖਦੀ ਹਾਂ, ਰਾਈਟ। ਅਤੇ ਅੱਜ ਵਾਸ ਗੋਇੰਗ ਥਰੂ ਫੇਸਬੁੱਕ 'ਤੇ ਉਹਦੇ 'ਤੇ ਆਇਆ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਾਲੇ ਮੂੰਹ ਵਾਲਾ, ਸਮਥਿੰਗ ਲਾਈਕ ਦੈਟ, ਜਾਂ ਮੂੰਹ ਕਾਲਾ ਕਰਤਾ ਜਾਂ ਸਮਥਿੰਗ। ਸੋ ਦੇਰ ਆਰ ਪੀਪਲ ਕਿ ਜਿਹੜੇ ਬਿਨਾਂ ਸੋਚਿਆਂ ਸਮਝਿਆਂ ਵੀ ਬੋਲਦੇ ਨੇ। ਬਟ ਯੈਸ, ਆਈ ਲਵ ਟੂ ਟਾਕ, ਬਟ ਆਈ ਟਰਾਈ ਟੂ ਟਾਕ ਸੈਂਸ। ਬਿਲਕੁਲ ਸਹੀ ਗੱਲ ਹੈ। ਮੈਂ ਦੇਖਿਆ ਤੁਹਾਨੂੰ, ਮੈਂ ਕਈ ਵਾਰੀ ਉਹਦੇ ਸਪੋਰਟ ਕਰ ਦਿੱਤਾ, ਡਾਟਾ ਮੈਂ ਤੁਹਾਡੇ ਸਕਰੀਨ ਤੇ ਸਿੱਟ ਦਿੱਤਾ ਉਦੋਂ, ਤੇ ਯੂ ਆਰ ਕਾਟ ਅਨਅਵੇਅਰ ਕੀ ਆ ਕੀ ਰਿਹਾ। ਆਈ ਨੋ। ਮੈਂ ਤਾਈਓ ਮੈਂ ਉਹਨੂੰ ਡੇਟਾ ਨੂੰ ਮੈਂ ਕਿਹਾ ਜੋ ਹੈਗਾ ਸੋ ਉੱਤੇ ਰਹਿਣ ਦੋ, ਆਪੇ ਜਿੰਨੇ ਸਮਝਣਾ ਸਮਝ ਲੇਗਾ, ਮੈਂ ਨਹੀਂ ਛੇੜਨਾ ਇਹਨੂੰ। ਸਹੀ ਗੱਲ ਹੈ। ਬਿਲਕੁਲ ਜੀ। ਜਿਸ ਤਰ੍ਹਾਂ ਅੱਜ ਮੈਂ ਥੋੜਾ ਜਿਹਾ ਫੇਸਬੁੱਕ ਦੇ ਤੇ ਸਾਰਾ ਦਿਨ ਇਹੋ ਹੀ ਕੰਮ ਕੀਤਾ ਹੈ। 2-4 ਅਪਾਇੰਟਮੈਂਟਸ ਹੈਗੀਆਂ ਸੀ, ਸੋ killed my time while waiting for the doctor and while waiting for some other people that I was due to meet. Facebook ਤੇ ਪੜ੍ਹ ਰਹੀ ਸੀ ਮੈਂ, ਇੱਕ ਕਿਸੇ ਨੇ ਐਡ ਪਾਈ ਹੈ
curious about life insurance, ਅੱਛਾ ਹੈ ਨਾ। ਤੁਸੀਂ ਚਾਹੁੰਦੇ ਹੋ, ਜਾਣਨਾ ਚਾਹੁੰਦੇ ਹੋ, ਪਰ ਤੁਸੀਂ ਡਰਦੇ ਮਾਰੇ ਫੋਨ ਨਹੀਂ ਕਰਦੇ ਵੀ ਜੇ ਇੱਕ ਫੋਨ ਕਰਤਾ ਤੇ ਇਹਨੇ ਤੇ ਪਿੱਛੇ ਹੀ ਪੈ ਜਾਣਾ ਵੀ ਕਰਾ ਲਓ ਪਾਲਿਸੀ। ਹਾਂਜੀ ਸੋ ਆਪਣੇ ਸਾਰੇ ਦੇਖਣ ਵਾਲਿਆਂ ਨੂੰ, ਦਰਸ਼ਕਾਂ ਨੂੰ, ਸੁਣਨ ਵਾਲਿਆਂ ਨੂੰ ਆਈ ਐਸ਼ੋਰ ਯੂ ਕਿ ਜੇ ਤੁਹਾਡੇ ਮਨ 'ਚ ਲਾਈਫ ਇੰਸ਼ੋਰੈਂਸ, ਕ੍ਰਿਟੀਕਲ ਇਲਨੈਸ ਬਾਰੇ ਕੋਈ ਵੀ ਕੁਐਸਚਨ ਹੈ, ਡਿਸੇਬਿਲਿਟੀ ਬਾਰੇ, ਤੁਸੀਂ ਬੇਝਿਜਕ ਮੈਨੂੰ ਫੋਨ ਕਰ ਸਕਦੇ ਜੋ। ਬੀਇੰਗ ਆਈ ਐਸ਼ੋਰ ਯੂ ਕਿ ਤੁਹਾਡੇ ਪਿੱਛੇ ਕੋਈ ਨਹੀਂ ਪਏਗਾ ਜੀ। ਤੁਸੀਂ ਹੁਣ ਪਾਲਿਸੀ ਦਾ ਤੁਸੀਂ ਕੁਐਸਚਨ ਕੀਤਾ ਸੀ ਜੀ, ਹੁਣ ਪਾਲਿਸੀ ਕਰਾ ਲਓ, ਹਾਂ ਠੀਕ ਹੈ ਜੀ। ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਏਗੀ, ਤੁਹਾਨੂੰ ਇਨਫੋਰਮੇਸ਼ਨ ਮਿਲ ਜੇਗੀ। ਤੁਹਾਨੂੰ ਕੋਡ ਚਾਹੀਦਾ ਹੋਏਗਾ, ਸੋ ਬੇਸਡ ਔਨ ਅਸੀਂ ਅਜ਼ੰਪਸ਼ਨਸ ਹੁੰਦੇ ਆ ਕਿ ਤੁਹਾਡੀ ਮੈਡੀਕਲ ਹੈਲਥ ਸੀ ਠੀਕ ਹੈ, ਸਭ ਠੀਕ ਹੈ, ਬੇਸਡ ਔਨ ਦੈਟ ਅਸੀਂ ਤੁਹਾਨੂੰ ਕੋਟਸ ਵੀ ਦੇ ਦਾਂਗੇ, ਠੀਕ ਹੈ। ਜੇ ਤੁਹਾਨੂੰ ਲੱਗੇ ਵੀ ਹਾਂਜੀ ਸਾਡੇ ਕੋਟਸ ਰੀਜ਼ਨੇਬਲ ਆ, ਹਾਂਜੀ ਹੁਣ ਮਨ ਬਣ ਗਿਆ ਹੈ ਅਸੀਂ ਪਾਲਿਸੀ ਕਰਾਉਣੀ ਹੈ, then only you will call and we will process. ਸਾਡੇ way of working is different, ਪਾਲ ਜੀ। ਜੀ ਵੇ ਆਫ ਵਰਕਿੰਗ ਇਹ ਹੈ ਕਿ ਅਸੀਂ ਜਿਸ ਤਰ੍ਹਾਂ ਹੁਣ ਆਪਾਂ ਵੀ, ਤੁਸੀਂ ਵੀ ਕੰਮ ਕਰ ਰਹੇ ਹੋ, ਆਪਾਂ ਇੱਥੇ ਐਵਰੀ ਡੇ 6 days a week ਅਸੀਂ ਇੱਥੇ 1 ਘੰਟਾ ਆਨੇ ਆ, ਗੱਲਬਾਤ ਕਰਦੇ, ਆਪਣੀ ਸ਼ੇਅਰ ਕਰਦੇ ਆ, ਕਿਉਂਕਿ ਸਾਨੂੰ ਮਿਲੇ ਸੇਲਸ ਮਿਲੇ, ਵੰਡਰਫੁਲ ਥਿੰਗ। ਲੇਕਿਨ ਪ੍ਰਾਇਮਰੀ ਟਾਰਗੇਟ ਜਿਹੜਾ ਇਹ ਹੈ ਵੀ ਸੇਲਸ ਨਹੀਂ ਹੈ ਪ੍ਰਾਇਮਰੀ ਟਾਰਗੇਟ। ਪ੍ਰਾਇਮਰੀ ਟਾਰਗੇਟ ਹੈ ਵੀ ਇੱਕ ਪ੍ਰੋਪਰ ਇਨਫੋਰਮੇਸ਼ਨ ਅਸੀਂ ਰਿਲੇ ਕਰਨੀ ਹੈ ਨਾ। ਸੋ ਪ੍ਰਾਇਮਰੀ ਟਾਰਗੇਟ ਜਿਹੜਾ ਤੁਹਾਡਾ ਇਸ ਪ੍ਰੋਗਰਾਮ ਦਾ ਜਾਂ ਸਾਡਾ ਹੈ ਕਿ ਐਜੂਕੇਟ ਕਰਨਾ ਅਸੀਂ। ਸੋ ਡੋਂਟ ਯੂ ਫੀਲ ਕਿ ਯੂ ਵਿਲ ਬੀ ਪ੍ਰੈਸ਼ਰਾਈਜ਼ਡ ਕਿ ਤੁਹਾਨੂੰ ਜੀ ਪਾਲਿਸੀ ਲੈਣੀ ਹੀ ਪਏਗੀ, ਹੁਣੇ ਪਾਲਿਸੀ ਲਓ, ਹੁਣੇ ਪਾਲਿਸੀ ਕਰਾਓ। ਨੋਬਡੀ ਵਿਲ ਬਾਦਰ ਯੂ ਲਾਈਕ ਦੈਟ ਜੀ। ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਨਾਲ। ਤੁਹਾਨੂੰ ਕੋਈ ਕੁਐਸਚਨਸ ਨੇ, ਤੁਹਾਡੇ ਕੋਈ ਆਪਣਾ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ ਹੋ, ਕੋਈ ਮੈਡੀਕਲ ਕੰਡੀਸ਼ਨ ਹੈ ਜਾਂ ਕੁਛ ਹੈ, ਯੂ ਕੈਨ ਆਲਵੇਜ਼ ਕਾਲ ਮੀ ਕਿ ਸਰਬ ਆ ਮੇਰੀ ਮੈਡੀਕਲ ਕੰਡੀਸ਼ਨ ਹੈ ਤੇ ਮੈਂ ਇੰਨੀ ਕੁ ਚਾਹੁੰਦਾ ਹੈ ਵੀ ਕਵਰੇਜ ਮਿਲ ਜੇ, ਜਾਂ ਕੀ ਕਰਨਾ ਹੈ ਉਹਦਾ, ਕਿਸ ਤਰ੍ਹਾਂ ਹੈ, ਕੋਈ ਕੰਪਨੀ ਹੈਗੀ ਹੈ ਕਿ। ਸੋ ਆਈ ਵਿਲ ਟੈਲ ਯੂ, ਆਈ ਵਿਲ ਡਿਸਕਸ, ਆਈ ਵਿਲ ਗਾਈਡ ਯੂ ਵਿਦ ਦੈਟ ਫॉर ਦੈਟ। ਤੁਹਾਡਾ ਦਿਲ ਕਰੇਗਾ ਮੇਰੇ ਕੋਲੋਂ ਪਾਲਿਸੀ ਕਰਾਇਓ, ਨਹੀਂ ਕਰੇਗਾ ਕਿਤੇ ਵੀ ਕਰਾ ਸਕਦੇ। ਇੱਕ ਸਰੋਤਾ ਜੁੜੇ ਆ ਟਿਕਟੌਕ ਦੇ ਉੱਤੇ, ਬਾਸਿਤ ਸਾਹਿਬ ਨਾਮ ਉਹਨਾਂ ਦਾ। ਉਹਨਾਂ ਨੇ ਕੁਐਸਚਨ ਤਾਂ ਲਿਖਿਆ ਨਹੀਂ, ਪਰ ਉਹਨਾਂ ਨੇ ਇੰਨਾ ਜ਼ਰੂਰ ਕਿਹਾ ਕਿ ਮੇਰੇ ਕੋਲ ਸਵਾਲਾਤ ਹੈਗੇ ਆ ਇੰਸ਼ੋਰੈਂਸ ਸੰਬੰਧੀ, ਤੇ ਮੈਂ ਉਹਨਾਂ ਨੂੰ ਤੁਹਾਡੇ ਬਿਹਾਫ ਤੇ ਕਹਿ ਦਿੱਤਾ ਕਿ ਤੁਸੀਂ ਸਾਨੂੰ ਲਿਖ ਕੇ ਭੇਜ ਦਿਓ ਜਾਂ ਫੋਨ ਕਰ ਲਓ 6478001518 ਦੇ ਉੱਤੇ। ਤੇ ਸਰਬਜੀਤ ਜੀ ਬੜੇ ਖੁਸ਼ ਹੁੰਦੇ ਆ ਜਵਾਬ ਦੇ ਕੇ, ਖਾਸ ਕਰਕੇ ਇੰਸ਼ੋਰੈਂਸ ਇੰਡਸਟਰੀ ਨਾਲ ਰਿਲੇਟਡ। ਤੇ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਲਾਇਸੈਂਸਡ ਹੋ ਗਏ ਹੋ। ਬੜੀ ਵੱਡੀ ਉਪਲਬਧੀ ਤੁਸੀਂ ਹਾਸਲ ਕੀਤੀ ਹੈ। ਪਤਾ ਨਹੀਂ ਤੁਸੀਂ ਕਿੱਦਾਂ ਪੜ੍ਹੀ ਜਾਂਦੇ ਹੋ, ਦਿਮਾਗ ਤੋਂ ਮੇਰੇ ਤੋਂ ਛੋਟੇ ਸਿਰ ਲੱਗਦਾ, ਪਰ ਨੌਲੇਜ ਜ਼ਿਆਦਾ ਭਰੀ ਹੈ। ਇਹ ਫੈਲਦਾ ਫੂਲਦਾ ਨਹੀਂ ਗਾ? ਨਹੀਂ, ਥੈਂਕ ਗॉड ਹਾਲੇ ਤੱਕ ਤੇ ਵਧੀਆ ਇਸੇ ਤਰ੍ਹਾਂ ਹੀ ਚੱਲ ਰਿਹਾ। ਸੋ ਪ੍ਰੀਟੀ ਸੂਨ ਵੀ ਵਿਲ ਬੀ ਲਾਇਸੈਂਸਡ। ਜਿਹਦਾ ਦਿਮਾਗ ਵੱਡਾ ਦੇਖਣ ਲੱਗ ਜਾਏ, ਦੂਰੋਂ ਹੀ ਬੰਦਾ ਸਮਝ ਜਾਂਦਾ ਯਾਰ ਬੜਾ ਸਿਆਣਾ ਬੰਦਾ ਆ ਰਿਹਾ। ਮੈਨੀਟੋਬਾ ਐਂਡ ਨੋਵਾ ਸਕੋਸ਼ੀਆ ਦੇ ਵਿੱਚ ਵੀ ਅਸੀਂ ਕਰ ਰਹੇ ਹਾਂ। ਮੈਨੀਟੋਬਾ, ਨੋਵਾ ਸਕੋਸ਼ੀਆ, ਮਤਲਬ ਤੁਸੀਂ ਸਾਰੇ ਹਿੰਦੁਸਤਾਨ ਕਹਿ ਰਹੇ, ਸਾਰੇ ਕੈਨੇਡਾ ਤੁਸੀਂ ਮਤਲਬ ਆਪਣੇ ਅੰਬਰੇਲਾ ਥੱਲੇ ਲੈ ਲਿਆ। ਕਰਨਾ ਪੈਣਾ ਆ ਪਾਲ ਜੀ, ਬਿਕਾਜ਼ ਹੁਣ ਜਿਹੜੇ ਬੱਚੇ ਇੱਥੇ, ਮੈਂ ਯੂ ਨੋ ਕਿ ਆਈ ਵਾਜ਼ ਟੀਚਰ ਬੈਕ ਹੋਮ, ਹੈ ਨਾ। ਸੋ ਬੱਚੇ 16 ਸਾਲ 17 ਸਾਲ ਮੈਨੂੰ ਇੱਥੇ ਆਈ ਨੂੰ ਹੋ ਗਿਆ। ਉਹ ਬੱਚੇ ਵੱਡੇ ਹੋ ਚੁੱਕੇ ਨੇ, ਉਹ ਜਿਹੜੇ ਮੇਰੇ ਕੋਲ ਤੀਜੀ ਚੌਥੀ 'ਚ ਪੜ੍ਹੇ ਨੇ ਜਾਂ 10ਵੀਂ 12ਵੀਂ 'ਚ ਪੜ੍ਹੇ ਨੇ, ਉਹ ਤੇ ਆਲਰੇਡੀ ਆ ਗਏ ਨੇ ਜੀ। ਸੋ ਉਹ ਬੱਚੇ ਆ ਰਹੇ ਨੇ ਗਾਂ, ਉਹਨਾਂ ਦੇ ਛੋਟੇ ਭੈਣ ਭਰਾ ਆ ਰਹੇ ਨੇ, ਤੇ ਫਿਰ ਕੋਈ ਓਨਟਾਰੀਓ ਸੈਟਲ ਹੋ ਰਿਹਾ, ਕੋਈ ਕੈਲਗਰੀ ਜਾ ਰਿਹਾ, ਕੋਈ ਨੋਵਾ ਸਕੋਸ਼ੀਆ ਜਾ ਰਿਹਾ, ਕੁਛ ਵਿਨੀਪੈਗ ਬੈਠੇ ਹੋਏ ਨੇ, ਕੋਈ ਸਰੀ ਬੈਠੇ ਹੋਏ ਨੇ। ਸੋ ਦੇ ਆਲ ਸੇ ਕਿ ਮੈਮ ਸਾਡੀ ਪਾਲਿਸੀ ਕਰ ਦਿਓ। ਹੁਣ ਮੈਮ ਕਿੱਥੋਂ ਪਾਲਿਸੀ ਕਰ ਦੇਗੀ ਜੇ ਮੈਂ ਕਹੂੰਗੀ ਨਹੀਂ ਮੈਂ ਤੁਹਾਨੂੰ ਕਿਸੇ ਹੋਰ ਦਾ, ਨਹੀਂ ਮੈਮ ਅਸੀਂ ਕਰਾਉਣੀ ਤੁਹਾਡੇ ਕੋਲੋਂ। ਸੋ ਉਹ ਕਈ ਵਾਰੀ ਆ ਕੇ ਦੇ ਸਟੇ ਇਨ ਓਨਟਾਰੀਓ ਫॉर 4-5 days ਸੋ ਦੈਟ ਜਸਟ ਫॉर ਦ ਰੀਜ਼ਨ ਕਿ ਮੈਮ ਇੱਥੇ ਹੈ ਕਿ ਮੈਂ ਉਹਨਾਂ ਨੂੰ ਸਿੱਧਾ ਕਹਿੰਦੇ ਦੇਖ ਮੈਂ ਓਨਟਾਰੀਓ 'ਚ, ਮੈਂ ਇਸ ਵੇਲੇ BC 'ਚ ਨਹੀਂ ਆ, ਮੈਂ BC 'ਚ ਤੁਹਾਡੀ ਪਾਲਿਸੀ ਨਹੀਂ ਲਿਖ ਸਕਦੀ, ਮੇਰਾ ਲਾਇਸੈਂਸ ਉੱਥੇ ਨਹੀਂ ਹੈ। ਅੱਛਾ, ਉਹ ਕਹਿੰਦੇ ਆ ਜੀ ਕਿ ਕੋਈ ਇਹੋ ਜਿਹੀ ਇੰਸ਼ੋਰੈਂਸ ਕਵਰੇਜ ਹੈਗੀ ਹੈ ਜਿਹੜੀ ਟਰਮ ਐਂਡ ਦੇ ਉੱਤੇ ਕੋਈ ਪੇ ਬੈਕ ਕਰਦੀ ਹੈ ਕੁਛ? ਹਾਂਜੀ ਜੀ, ਸਾਡੇ ਕੋਲ ਹੋਲ ਲਾਈਫ ਦੇ ਵਿੱਚ ਜਾਂ ਪਰਮਾਨੈਂਟ ਲਾਈਫ ਇੰਸ਼ੋਰੈਂਸ ਦੇ ਵਿੱਚ ਕੈਸ਼ਬੈਕ ਪਾਲਿਸੀਜ਼ ਹੁੰਦੀਆਂ ਨੇ, ਬਟ ਉਹ ਅਸੀਂ ਆਲ ਡਿਜ਼ਾਈਨ ਤੇ ਡਿਪੈਂਡ ਕਰਦਾ ਵੀ ਅਸੀਂ ਉਹਨਾਂ ਦੀ ਏਜ ਕੀ ਹੈ ਤੇ ਕੀ ਉਹ ਰਿਕਮੈਂਡਡ ਹੈ ਜਾਂ ਨਹੀਂ ਹੈ ਜੀ।
ਕਿਉਂਕਿ ਬੇਸਿਕਲੀ ਜਿਹੜੀ ਪਾਲਿਸੀ ਲਾਈਫ ਇੰਸ਼ੋਰੈਂਸ ਅਸੀਂ ਘਰ ਲੈਂਦੇ ਆ ਨਾ, ਘਰ ਨੂੰ ਅਸੀਂ ਆਪਣੇ ਲਾਈਫ ਟਾਈਮ ਇੰਜੋਏ ਕਰਦੇ ਆ ਜੀ ਜਾਂਦੇ ਅਸੀਂ ਆਪਣੇ ਸਪਾਊਸ ਜਿਹੜਾ ਉਸ ਘਰ ਨੂੰ ਬਾਅਦ ਚੋਂ ਕਰੇਗਾ ਇੰਜੋਏ, ਉਸ ਤੋਂ ਬਾਅਦ ਸਾਡੀ ਨੈਕਸਟ ਜਨਰੇਸ਼ਨ ਇੰਜੋਏ ਕਰੇਗੀ। ਜੀ ਬਟ ਜਿਹੜੀ ਲਾਈਫ ਇੰਸ਼ੋਰੈਂਸ ਦੀ ਪਾਲਿਸੀ ਆ ਉਹ ਇੱਕ ਤੁਹਾਡਾ ਸਭ ਤੋਂ ਵੱਡਾ ਸੈਲਫਲੈਸ ਡਿਸੀਜਨ ਹੈ। ਉਹਨੂੰ ਤੁਸੀਂ 99% ਉਹਨੂੰ ਅਸੀਂ ਇਸ ਤਰ੍ਹਾਂ ਡਿਜ਼ਾਈਨ ਕਰਦੇ ਵੀ ਤੁਸੀਂ ਉਹਨੂੰ ਜੀਂਦੇ ਜੀ ਇੰਜੋਏ ਨਹੀਂ ਕਰਦੇ। That is for people that you love. ਸਪਾਊਸ ਵੀ ਇੰਜੋਏ ਕਰਦਾ ਤੇ ਇਦਾਂ ਨਾ ਹੋਣਾ ਕਿ ਪਾਲਿਸੀ ਇਧਰੋਂ ਲੈ ਕੇ ਤੇ ਬਾਅਦ ਦੂਜਾ ਵਿਆਹ ਕਰਾ ਲੇ ਫਟਾਫਟ। So it doesn't matter. It doesn't matter. ਫਿਰ ਪਾਲਿਸੀ ਕਿਸੇ ਹੋਰ ਨੂੰ ਚਲੀ ਜਾਣੀ ਚਾਹੀਦੀ। ਉਹਦੇ ਵਿੱਚ ਤੁਸੀਂ ਹੁਣ ਮੇਰੇ ਕੋਲ ਇਸ ਤਰ੍ਹਾਂ ਦੇ ਕਲਾਇੰਟਸ ਆਉਂਦੇ ਨੇ, ਬੜੇ ਯੰਗ ਜਿਹੜੇ ਆਉਂਦੇ ਨੇ, ਕਹਿੰਦੇ ਸਰਬ ਮੇਰੀ ਡੈਥ ਹੋ ਗਈ ਤੇ ਮੈਂ ਨਹੀਂ ਚਾਹੁੰਦੀ ਕਿ ਸਭ ਕੁਝ ਇਹਨਾਂ ਨੂੰ ਮਿਲ ਜੇ, ਇਹਨਾਂ ਨੇ ਤੇ ਦੂਜਾ ਵਿਆਹ ਕਰਾ ਲੈਣਾ। ਮੈਂ ਕਿਹਾ ਸੀ ਤੁਸੀਂ ਕੀ ਚਾਹੁੰਦੇ ਜੋ? 3 ਬੱਚੇ ਆ ਸਰਬ, ਇੰਜ ਕਰ ਵੀ 30% ਇਹਨੂੰ ਦੇ ਦੇ, ਬਾਕੀ ਸਾਰਾ 3 ਬੱਚਿਆਂ ਚ ਕਰਦੇ 1/3 1/3 ਹੈ ਨਾ, ਜਾਂ 2 ਬੱਚੇ ਆ। ਸੋ ਪੀਪਲ ਡੂ ਦੈਟ ਕਿ ਤੁਸੀਂ ਉਹਦੇ ਵਿੱਚ ਕਰ ਸਕਦੇ ਜੋ ਵੀ ਮੇਰੀ ਸਪਾਊਸ ਆ ਜਿਹੜੇ ਉਹਨਾਂ ਨੂੰ ਫਾਈਨਲ ਐਕਸਪੈਂਸਿਸ ਦਾ ਮੇਰਾ 25-30,000 50,000 ਜੋ ਵੀ ਆਣਾ ਵੀ ਉਹਨਾਂ ਨੂੰ ਇੰਨਾ ਮਿਲ ਜੇ ਅਮਾਊਂਟ, ਰਿਮੇਨਿੰਗ ਅਮਾਊਂਟ ਜਿਹੜਾ ਮੇਰੇ ਬੱਚਿਆਂ ਕੋ ਜਾਏਗਾ। ਬਿਲਕੁਲ ਸਹੀ ਗੱਲ ਹੈ। ਸੋ there are ways to like ਮੇਰੇ ਕੋ ਇੱਕ ਕੇਸ ਆਇਆ, this girl called me and she was really upset. $500,000 ਉਹਦੇ ਫਾਦਰ ਦਾ ਕਲੇਮ ਸੈਟਲ ਹੋਇਆ, ਮੇਰੇ ਕੋ ਪਾਲਿਸੀ ਨਹੀਂ ਰਹੀ ਸੀ, not my client. She found out and she said my mom remarried this idiot and she has given put $500,000 about 200,000 from that to buy a house for herself and her new husband. जी. She did not give us anything. Acha. And I was upset. I was like, how old are you? She was like, I'm 35. And I was like, how old is your brother? He is 39. I said, what the hell do you want more from your parents? Anji. They gave you education. You guys are having good jobs. You are married. Ji. Your mom devoted whole life of hers to make sure that you were brought up nicely and educated and all that stuff you got. And if in the end of her life, she's 70 years old, and if she found somebody who can take care of her or whom she likes to spend the time, Ji. she still has that 300,000. Be nice to your mom. Absolutely. Not because she has money, but because she's your mother. So ਇਹਦੀ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਕੈਸ਼ਬੈਕ ਪਾਲਿਸੀ ਮਿਲ ਜਾਂਦੀ ਹੈ ਐਂਡ ਆਫ ਟਰਮ, ਸੋ ਉਹ ਵੈਰੀ ਮਚ ਪੋਸੀਬਲ ਹੈਗੀ ਆ। ਹਾਂਜੀ 100% ਜੀ। ਦੇਰ ਆਰ ਕੈਸ਼ਬੈਕ ਪਾਲਿਸੀਜ਼ ਜਿਨ੍ਹਾਂ ਦੇ ਵਿੱਚ ਤੁਹਾਡਾ 100% ਪ੍ਰੀਮੀਅਮ ਪੇ ਜਿਹੜਾ ਵਾਪਸ ਆ ਜਾਂਦਾ ਹੈ, ਜਿੰਨਾ ਤੁਸੀਂ 20 ਇਅਰਸ ਚ ਪੇ ਕੀਤਾ ਆ। ਕੁਝ ਸਾਡੇ ਕੋਲ ਐਸੀਆਂ ਵੀ ਪਾਲਿਸੀਜ਼ ਹੈਗੀਆਂ ਵੀ ਜਿਹ ਚ ਤੁਸੀਂ ਕਹੋ ਵੀ ਮੈਂ ਲਈ ਜੀ 50% ਪ੍ਰੀਮੀਅਮ ਵਾਪਸ ਕਰ ਦਿਓ ਤੇ 50% ਕਵਰੇਜ ਰਹਿਣ ਦਿਓ ਜੀ। ਸੋ ਫॉर ਐਗਜ਼ਾਮਪਲ ਤੁਸੀਂ 100,000 ਦੀ ਪਾਲਿਸੀ ਲਈ ਹੈ ਤੇ ਤੁਹਾਡਾ 20 ਇਅਰਸ ਦੇ ਵਿੱਚ ਤੁਸੀਂ ਉਹਦੇ ਵਿੱਚ 20,000 ਪੇ ਕਰਤਾ ਜੀ। ਸੋ ਆਫਟਰ 20 ਇਅਰਸ ਯੂ ਕੈਨ ਟੈਲ ਦਾ ਕੰਪਨੀ ਕਿ 10,000 ਮੈਨੂੰ ਵਾਪਸ ਕਰ ਦਿਓ ਤੇ 10,000 ਦੇ ਅਗੇਂਸਟ ਮੇਰੀ 50,000 ਦੀ ਪਾਲਿਸੀ ਪੇਡ ਅਪ ਬਣਦੀ ਹੈ, ਉਹ 50,000 ਦੀ ਮੇਰੀ ਪੇਡ ਅਪ ਪਾਲਿਸੀ ਪਈ ਰਹਿਣ ਦਿਓ ਜੀ। ਸੋ there are many options available. But ਫਿਰ ਉਹ ਮੈਂ ਐਡਵਾਈਸ ਕਰੂੰਗੀ, ਇੰਸਟੈਡ ਆਫ thinking of having a life insurance and money back, if you really want money back, get a critical illness and money back. Okay. Life insurance ਚ money back ਨਾ ਦੇਖੋ, life insurance ਚ money back ਦੇਖੋ if you are under 35 or if you have lot of money. ਤੁਹਾਨੂੰ ਪਤਾ ਹੈ ਕਿ ਮੈਂ $1,000 ਮੈਂ ਮਹੀਨੇ ਦਾ ਕੱਢ ਸਕਦਾ ਹਾਂ, ਲੇਕਿਨ ਉਸ $1,000 ਦੀ ਮੈਂ ਰੈਂਟਲ ਪ੍ਰਾਪਰਟੀ ਨਹੀਂ ਲੈ ਸਕਦਾ ਕੋਈ ਛੋਟੀ ਮੋਟੀ, ਬਟ ਮੇਰੇ ਕੋਲ $1,000 ਹੈਗਾ ਆ। ਸੋ ਦੈਨ ਪੁੱਟ ਇਟ ਇਨਟੂ ਅ ਮਨੀ ਬੈਕ ਪਾਲਿਸੀ। ਓਕੇ, ਉੱਥੇ ਕਮਿਟ ਕਰ ਲਓ, ਹੈ ਨਾ, ਕਿ ਉੱਥੇ ਮੈਂ ਪਾਣਾ ਹੈ ਵੀ ਇਹਨੂੰ ਮਨੀ ਬੈਕ ਚ ਪਾ ਲਾਂ ਮੈਂ। ਪਰ ਜੇ ਤੁਸੀਂ ਸੋਚ ਰਹੇ ਹੋ ਕਿ ਮੈਂ $200 ਦਾ ਪ੍ਰੀਮੀਅਮ ਪਾ ਕੇ ਉਹਦੇ ਵਿੱਚ ਮਨੀ ਬੈਕ ਕੱਢਾਂ ਐਂਡ ਆਈ ਐਮ ਆਲਰੇਡੀ 45, ਦੈਨ ਉਸ ਤੋਂ ਉਹ ਤੇ ਨਾਲੋਂ ਬੈਟਰ ਆਪਸ਼ਨਸ ਆਪਣੇ ਕੋਲ ਹੈਗੇ ਨੇ। ਅੱਛਾ ਜੀ, ਦੈਟਸ ਫਾਈਨ ਜੀ, ਬਹੁਤ ਵਧੀਆ ਗੱਲ ਹੈ ਜੀ। ਹੋਰ ਤੁਸੀਂ ਕੀ ਕਹਿਣਾ ਚਾਹੋਗੇ ਸਰਬਜੀਤ ਜੀ, ਇੰਸ਼ੋਰੈਂਸ ਦੇ ਵਿੱਚ ਕੀ ਨਵੀਂ ਖਬਰ ਸਾਰਿਆਂ? ਇੰਸ਼ੋਰੈਂਸ 'ਚ ਨਵੀਂ ਖਬਰ ਤੇ ਕੋਈ ਨਹੀਂ ਹੈ, ਬਟ ਇੱਕੋ ਹੀ ਗੱਲ ਜਿਹੜੀ ਅਸੀਂ ਬਾਰ-ਬਾਰ ਉਹਨੂੰ ਰਿਪੀਟ ਕਰਦੇ ਹਾਂ ਗੱਲ ਨੂੰ ਕਿ ਡੂ ਨਾਟ ਥਿੰਕ ਅਬਾਊਟ ਇੰਸ਼ੋਰੈਂਸ ਕਿ ਮੈਂ ਆਈ ਵਿਲ ਬਾਈ ਇਟ ਟਮੋਰੋ ਔਰ ਨੈਕਸਟ ਈਅਰ ਔਰ ਈਵਨ ਨੈਕਸਟ ਮੰਥ। ਅਸੀਂ ਤੇ ਟਮੋਰੋ ਤੇ ਵੀ ਨਹੀਂ ਕਹਿੰਦੇ। ਸੋ ਇਟ ਇਜ਼ ਸੈਡ ਫॉर ਲਾਈਫ ਇੰਸ਼ੋਰੈਂਸ ਸਪੈਸ਼ਲੀ that it's a 20-year
there's nothing called 20 years too early, but we know there are incidents 1 minute too late in insurance. ਜੀ ਸੋ ਅਨਹੋਣੀ ਹੋਣ ਵਾਸਤੇ ਕੋਈ ਟਾਈਮ ਨਹੀਂ ਲੱਗਦਾ, ਕਿਸੇ ਨੇ ਤੁਹਾਨੂੰ ਉਹਦਾ ਵਾਰਨਿੰਗ ਨਹੀਂ ਦੇਣੀ ਹੈਗੀ. We all know our dates of birth, but we do not know our date of death. So ਹਾਂਜੀ if you love your family, if you think that your family is financially dependent on you, and if you are still in the struggling mode and you want to leave a legacy for your children, you want to make sure that the dreams that you have seen for your family, in even in case like you want to buy a house, but right now you are just working, you are in a mode where you are collecting funds or अपनी down payment ਇਕੱਠੀ ਕਰ ਰਹੇ ਹੋ ਤੁਸੀਂ, ਹੈ ਨਾ ਜੀ ਸੋ ਉੱਥੇ ਵੀ ਤੁਸੀਂ ਆਪਣੀ ਇੱਕ ਲਾਈਫ ਇੰਸ਼ੋਰੈਂਸ ਰੱਖ ਕੇ ਜਾ ਸਕਦੇ ਕਿ ਜੇ ਮੇਰੇ ਰੱਬ ਨਾ ਕਰੇ ਜੇ ਮੇਰੇ ਜਿਉਂਦੇ ਜੀ ਨਹੀਂ ਲੈ ਸਕਿਆ ਘਰ, ਤੇ ਘੱਟੋ ਘੱਟ ਮੇਰੀ ਫੈਮਿਲੀ ਕੋ ਇਨਫ ਡਾਊਨ ਪੇਮੈਂਟ ਜਾਂ ਇਨਫ ਫੰਡਸ ਹੋਣਗੇ ਵੀ ਮੇਰੇ ਤੋਂ ਬਾਅਦ ਜੇ ਉਹ ਘਰ ਲੈਣਾ ਚਾਹਣ ਲੈ ਸਕਣਗੇ, ਜਾਂ ਮੇਰੇ ਬੱਚੇ ਨੇ ਡਾਕਟਰ ਬਣਨਾ ਆ ਜਾਂ ਲਾਇਰ ਬਣਨਾ ਜਾਂ ਇੰਜੀਨੀਅਰ ਬਣਨਾ ਆ, ਉਹਦੀ ਇੰਨੀ ਕਾਸਟ ਕੋਸ਼ਿਸ਼ ਕਰ ਰਹੇ ਆ ਇੱਕ, ਤੇ ਅਨਫੋਰਚੂਨੇਟਲੀ ਕਾਲ ਥਰੂ ਨਹੀਂ ਹੋ ਰਹੀ, ਸਮਝ ਨਹੀਂ ਆ ਰਿਹਾ ਕਿ ਚੱਕਰ ਕੀ ਆ. ਜੀ ਸੋ ਉਹ ਹੈ ਵੀ 1 ਮਿੰਟ ਤੇ ਉਹ ਜਿਹੜਾ ਵੀ ਕਾਲਰ ਹੈਗੇ ਆ, ਮੈਂ ਨਾ ਤੁਹਾਨੂੰ ਆਪਣੇ ਸੈੱਲ ਫੋਨ ਤੇ ਲੈਣਾ, ਜਸਟ ਗਿਵ ਮੀ 2 ਮਿੰਟਸ. ਹਾਂਜੀ ਹਾਂਜੀ, ਉਹ ਮੇਰਾ ਇੱਕ ਰਿਕਮੈਂਡੇਸ਼ਨ ਹੈਗੀ ਹੈ ਵੀ ਡੋਂਟ ਵੇਟ ਕਿ ਜਦੋਂ ਮੈਂ ਘਰ ਲਵਾਂਗਾ ਉਦੋਂ ਮੇਰੇ ਸਿਰ ਤੇ ਮੌਰਗੇਜ ਹੋਏਗੀ ਤੇ ਮੈਂ ਉਦੋਂ ਲਾਈਫ ਇੰਸ਼ੋਰੈਂਸ ਕਰਾਵਾਂ, ਜਾਂ ਜਦੋਂ ਮੈਂ ਕਾਰ ਲਵਾਂਗਾ ਜਾਂ ਉਦੋਂ ਕਰਾਵਾਂ, ਜਾਂ even people who are not married, who don't have children yet, right, but they plan to marry someday, they plan to have children someday, ਉਹਨਾਂ ਦੇ ਕੋਈ ਪੇਰੈਂਟਸ ਡਿਪੈਂਡੈਂਟ ਆ ਜਾਂ ਕੋਈ ਸਿਬਲਿੰਗ ਡਿਪੈਂਡੈਂਟ ਆ ਜਾਂ ਫਿਰ ਉਹ ਕਿਸੇ ਚੈਰਿਟੀ ਵਾਸਤੇ ਬਹੁਤ ਦਿਲੋਂ ਫੀਲ ਕਰਦੇ ਆ, ਹੈ ਨਾ. ਸੋ ਦੇਰ ਆਰ ਮੈਨੀ ਯੂਜ਼ਸ ਆਫ ਲਾਈਫ ਇੰਸ਼ੋਰੈਂਸ. ਉਹਨੂੰ ਤੁਸੀਂ ਲਓ, ਡੂ ਨਾਟ ਥਿੰਕ ਟੂ ਲੌਂਗ, ਟੇਕ ਸਮ ਟਾਈਮ ਆਊਟ. ਆਈ ਨੋ ਕਿ financial situation ਸਾਰਿਆਂ ਦੀ, we all are going through a rough patch. We are. But this rough patch is causing stress. This rough patch is causing more heart attacks. This rough patch is causing more deaths. ਹਾਂਜੀ, ਬੜਿਆਂ ਨੂੰ ਦਿੱਕਤਾਂ ਆ ਰਹੀਆਂ ਤੇ ਇਹਦੇ 'ਚ ਕੋਈ ਦੋ ਰਾਏ ਵੀ ਨਹੀਂ ਹੈਗੀ. ਬਿਲਕੁਲ, better to be safe than sorry, ਹੈ ਨਾ. ਹਮੇਸ਼ਾ ਅਸੀਂ ਕਹਿੰਦੇ ਆ ਕਿ prevention is better, ਰਾਈਟ, ਵੀ ਅਸੀਂ ਉਹਨਾਂ ਨੂੰ ਪ੍ਰੀਕਾਸ਼ਨ ਜੁੜੇ ਆ. ਮੈਨੂੰ ਦੱਸਿਓ ਤੁਹਾਨੂੰ ਉਹਨਾਂ ਦੀ ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ? ਹੈਲੋ, ਹਾਂਜੀ ਆ ਰਹੀ ਹੈ, ਹੈਲੋ ਜੀ, ਹੈਲੋ, ਹਾਂਜੀ ਹਾਂਜੀ ਬੋਲੋ ਸਰ ਜੀ. ਸਰ ਜੀ ਆਵਾਜ਼ ਆ ਰਹੀ? ਬਸ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ 'ਚ ਸ਼ਿਰਕਤ ਕਰਨ ਦਾ. ਨਹੀਂ, ਕੋਈ ਮਸਲਾ ਨਹੀਂ. ਮੈਂ ਤੁਹਾਡਾ ਸ਼ੋਅ ਦੇਖ ਰਿਹਾ ਸੀਗਾ. ਸਿਰਫ ਮੈਨੂੰ ਕੁਐਸਚਨ ਇਹ ਸੀਗਾ ਕਿ ਜਿਹੜੀ ਕੈਸ਼ਬੈਕ ਪਾਲਿਸੀ ਹੁੰਦੀ ਹੈ, ਇਹਨਾਂ ਨੇ ਕਿਹਾ ਸੀਗਾ $1000 ਵਾਲੀ, ਅਗਰ ਇਨਵੈਸਟ ਕਰੋ ਉਹਦਾ ਥੋੜਾ ਕੋ ਐਲੈਬੋਰੇਟ ਹੋਰ ਕਰ ਸਕਦੇ ਸਭ ਚੀਜ਼ ਜੀ? ਹਾਂਜੀ, ਉਹ ਤੇ ਜਸਟ ਇੱਕ ਐਗਜ਼ਾਮਪਲ ਦੇ ਰਹੀ ਸੀ ਜੀ ਮੈਂ, ਹੈ ਨਾ. ਜ਼ਰੂਰੀ ਨਹੀਂ ਤੁਸੀਂ ਉਹ 'ਚ 1000 ਹੀ ਪਾਉਣਾ ਆ. ਸੋ ਇਟ ਆਲ ਡਿਪੈਂਡਸ ਕਿ ਤੁਹਾਡੀ ਆਪਣੀ ਫਾਈਨੈਂਸ਼ੀਅਲ ਕੀ ਨੀਡਸ ਕੀ ਨੇ, ਵੀ ਤੁਸੀਂ ਕੀ ਚਾਹੁੰਦੇ ਹੋ, ਕਿ ਉਹਦਾ ਤੁਹਾਡਾ ਐਂਡ ਗੋਲ ਕੀ ਹੈ. ਵਾਈ ਡੂ ਯੂ ਵਾਂਟ ਅ ਕੈਸ਼ਬੈਕ ਪਾਲਿਸੀ, ਤੁਸੀਂ ਉਹਦੇ ਵਾਸਤੇ ਕਿਸ ਤਰ੍ਹਾਂ ਕੁਆਲੀਫਾਈ ਕਰਦੇ ਜੋ. ਤਾਂ ਫੋਰ ਐਗਜ਼ਾਮਪਲ ਹੁਣ ਜਿਸ ਤਰ੍ਹਾਂ ਮੈਂ ਆਪਣੇ ਬੇਟੇ ਦੀ ਜਿਹੜੀ ਪਾਲਿਸੀ ਕੀਤੀ ਉਹਦਾ ਐਗਜ਼ਾਮਪਲ ਦੇ ਰਹੀ ਹਾਂ. ਸੋ ਮੈਂ ਉਹਦਾ $2000 ਪਰ ਈਅਰ ਪਾਉਂਦੀ ਹਾਂ. So in 20 years, I will pay 40,000. So approximately 40,000 will be available in cashback by the time I am paid for the policy. ਜੇ ਮੈਂ ਉਹਦੇ ਚੋਂ ਕੈਸ਼ਬੈਕ ਨਹੀਂ ਕਢਾਉਂਦੀ ਤੇ ਉਹ ਪਾਲਿਸੀ ਦਾ ਕੈਸ਼ਬੈਕ ਜਿਹੜਾ ਗਰੋ ਕਰਦਾ ਜਾਂਦਾ ਹੈ, ਤੇ ਨਾਲ ਹੀ ਜਿਹੜੀ ਪਾਲਿਸੀ ਦੀ ਗੈਰੰਟੀਡ ਡੈਥ ਬੈਨੀਫਿਟ ਹੁੰਦਾ ਹੈ ਉਹ ਵੀ ਗਰੋ ਕਰਦਾ ਜਾਂਦਾ ਹੈ ਜਦੋਂ ਤੱਕ ਮੈਂ ਉਹਨੂੰ ਛੇੜਦੀ ਨਹੀਂ ਹਾਂ. ਅੱਛਾ, ਸੋ ਇਟ ਆਲ ਡਿਪੈਂਡਸ ਕਿ ਤੁਸੀਂ ਕਿੰਨਾ ਉਹਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਜੋ, ਕਿੰਨਾ ਉਹਦੇ ਵਿੱਚ ਤੁਸੀਂ, ਤੁਹਾਡਾ ਐਂਡ ਗੋਲ ਕੀ, ਪਰਪਸ ਕੀ ਹੈ ਤੁਹਾਡਾ ਕੈਸ਼ਬੈਕ ਲੈਣ ਦਾ. ਜੀ ਬਾਜ ਸਾਹਿਬ ਤੁਹਾਡਾ ਜਵਾਬ ਮਿਲ ਗਿਆ ਜੀ ਕਿ ਹਲੇ ਕੁਝ ਕੁਐਸਚਨ ਰਹਿੰਦਾ? ਹੈਲੋ, ਹਾਂਜੀ, ਬੁਲਾ ਦਾ ਡਿਸਕਨੈਕਟ ਹੋ ਗਿਆ ਜੀ. ਲਾਈਨ ਟੁੱਟ ਗਈ ਸੀਗੀ ਉਹਨਾਂ ਦੀ, ਡਿਸਕਨੈਕਟ ਕਰਤਾ ਸਵਾਲ ਪੁੱਛ ਕੇ ਉਹਨਾਂ ਨੇ. ਸੋ ਇਹ ਚੰਗਾ ਕੀਤਾ, ਇਹ ਸਾਨੂੰ ਅੱਜ ਕਾਲ ਆਈ, ਅਸੀਂ ਬੜੇ ਸ਼ੁਕਰਗੁਜ਼ਾਰ ਹਾਂ. ਮੈਂ ਹੁਣ ਇੱਥੋਂ ਤੁਹਾਨੂੰ ਪਾਣੀ ਦਾ ਗਲਾਸ ਨਹੀਂ ਫੜਾ ਸਕਦੀ.
ਮੈਂ ਤੁਹਾਡੇ ਬਿਹਾਫ ਤੇ ਚਾਹ ਦਾ ਘੁੱਟ ਭਰ ਲੈਣੀ ਅੱਜ। ਸਹੀ ਗੱਲ ਆ, ਅਸੀਂ ਇੱਕ ਵਾਰ ਜ਼ਿਆਦਾ ਘੁੱਟ ਭਰ ਲਓ। ਤੇ ਇਹ ਕੈਸ਼ਬੈਕ ਪਾਲਿਸੀ ਬਾਰੇ ਮੈਂ ਇਹਨਾਂ ਨੂੰ ਪੁੱਛਾਂਗਾ, ਜੇ ਇਹਨਾਂ ਨੇ ਆਪਣਾ ਨੰਬਰ ਸ਼ੇਅਰ ਕਰਨਾ ਹੋਇਆ ਤੁਹਾਡੇ ਨਾਲ, ਤੇ ਤੁਸੀਂ ਇਹਨਾਂ ਨੂੰ 1-on-1 ਡਿਸਕਸ਼ਨ ਵੀ ਕਰ ਸਕਦੇ ਹੋ, ਬਿਲਕੁਲ ਦੱਸ ਜੀ। ਸਕਦੇ ਹੋ ਕਿ ਕਿਹਦੀ ਜ਼ਰੂਰਤ ਹੈਗੀ ਹੈ ਸੁਭਾਸ਼ੀ ਸਾਹਿਬ। ਹਾਂਜੀ, ਵੈਸੇ ਆਈ ਕੈਨ ਆਲਵੇਜ਼ ਬੀ ਰੀਚਡ ਐਟ 4168793039। ਜੀ ਜੇ ਮੈਂ ਕਦੀ ਫੋਨ ਨਹੀਂ ਚੱਕਾਂ ਤੇ ਤੁਸੀਂ ਮੈਨੂੰ WhatsApp ਦੇ ਉੱਤੇ ਆਪਣਾ ਡੀਟੇਲਡ ਮੈਸੇਜ, ਵੌਇਸ ਮੈਸੇਜ ਮੈਨੂੰ ਭੇਜ ਸਕਦੇ ਹੋ ਬਿਲਕੁਲ ਕਿ ਸਹੀ ਗੱਲ ਹੈ। ਇਹ ਸਾਡੇ ਕੁਐਸਚਨਸ ਆ। ਆਈ ਵਿਲ ਗੈਟ ਬੈਕ ਟੂ ਯੂ। ਐਂਡ ਅਗੇਨ, ਜਿਹੜੇ ਵੀ ਤੁਸੀਂ ਮੇਰੇ ਕੋਲ ਕੁਐਸਚਨਸ ਪੁੱਛ ਰਹੇ ਆ, देयर ਆਨਸਰ ਵਿਲ ਬੀ ਨੋ ਆਬਲੀਗੇਸ਼ਨਸ। ਕੋਈ ਤੁਹਾਨੂੰ ਮੈਂਡੇਟੋਰੀ ਨਹੀਂ ਹੈ, ਤੁਸੀਂ ਸਾਡੇ ਕੋਲ ਆਓਗੇ, ਆਈ ਵਿਲ ਬੀ ਮੋਰ ਦੈਨ ਹੈਪੀ ਟੂ ਰਾਈਟ ਯੂਰ ਪਾਲਿਸੀ ਫॉर ਯੂ। ਬਟ ਕੋਈ ਮੈਂਡੇਟੋਰੀ ਨਹੀਂ ਹੈ ਕਿ ਅਸੀਂ ਹੁਣ ਸਰਬ ਕੋਲੋਂ ਕੁਐਸਚਨ ਪੁੱਛ ਲਿਆ ਤੇ ਹੁਣ ਜੇ ਸਾਨੂੰ ਪਾਲਿਸੀ ਕਰਾਣੀ ਹੀ ਪਏਗੀ। ਠੀਕ ਹੈ ਜੀ, ਅਸੀਂ ਕੋਈ ਕਿਸੇ ਨੂੰ ਜ਼ਬਰਦਸਤੀ ਅਸੀਂ ਗਨ ਪੁਆਇੰਟ ਤੇ ਪਾਲਿਸੀ ਸੈਲ ਨਹੀਂ ਕਰਦੇ, ਨਾ ਹੀ ਅਸੀਂ ਕਿਸੇ ਨੂੰ ਇਮੋਸ਼ਨਲ ਬਲੈਕਮੇਲ ਤੇ ਪਾਲਿਸੀ ਸੈਲ ਕਰਦੇ ਵੀ ਯਾਰ ਮੈਂ ਤੇਰਾ ਭਰਾ ਆ, ਤੂੰ ਤੇ ਮੇਰੇ ਕੋ ਪਾਲਿਸੀ ਨਹੀਂ ਕਰਾਏਗਾ ਤੂੰ। ਵੀ ਡੋਂਟ ਡੂ ਦੈਟ। ਅੱਛਾ, ਅਸੀਂ ਤੁਹਾਡੀ ਤੁਸੀਂ ਨੀਡਸ ਆਪਣਾ ਡੈਥ ਦੀ ਗੱਲ ਕੀਤੀ ਪਿੱਛੇ ਜੇ, ਤੇ ਤੁਸੀਂ ਡੈਥ ਦੀ ਤਾਂ ਕਹਾਣੀ ਇਹ ਸੁਣ ਲਓ ਕਿ ਆਹ ਬੰਦੇ ਜਿਹੜੇ ਆ ਉਹ ਟਾਈਟਨ ਸਬਮਰੀਨ ਚ ਗਏ ਸੀਗੇ, ਦੇਖ ਲਓ ਮੁੜ ਕੇ ਵਾਪਸ ਹੀ ਨਹੀਂ ਆਏ। ਮੈਂ ਤਾਂ, ਤੁਸੀਂ ਉਹਦੀ ਸਬਮਰੀਨ ਦੀ ਗੱਲ ਕਰ ਰਹੇ ਹੋ ਤੇ ਚਲੋ ਉਹ ਤੇ ਆਪਾਂ ਸਬਮਰੀਨ ਹੈ, ਰਾਈਟ ਹੈ ਨਾ। ਬਟ ਇੱਥੇ ਆਈ ਜਸਟ ਔਨ ਦਾ ਫੇਸਬੁੱਕ 34 years old, ਕੈਨ ਯੂ ਜਸਟ ਲਾਈਕ, ਕੈਨ ਯੂ ਬਿਲੀਵ ਦੈਟ। ਮੇਰੇ ਘਰੇ ਜਿਹੜੀ ਹਾਊਸ ਹੈਲਪ ਆਉਂਦੇ ਆ, ਉਹਨਾਂ ਦਾ ਬ੍ਰਦਰ ਇਨ ਲਾ, ਹਾਂਜੀ, not even 30 years old. ਜੀ। And she was like, ma'am, I have no idea what happened. Young, handsome, very healthy guy, gym going, ਨਾ ਵਿਚਾਰੇ ਨੇ, ਮਤਲਬ ਮੈਂ ਨਹੀਂ ਕਹਿੰਦੀ ਵੀ ਜਿਹੜੇ ਅਸੀਂ ਆਪ ਨਾਨ ਵੈਜ ਖਾਂਦੇ ਆ, ਪਰ ਉਹ ਇੰਨਾ ਜ਼ਿਆਦਾ ਪਰਟੀਕੂਲਰ ਸੀ ਨਾ ਕਿ ਵੈਜੀਟੇਰੀਅਨ ਮੀਲ ਖਾਣਾ ਆ, ਘਿਓ ਨਹੀਂ ਖਾਣਾ, ਕਾਰਬਸ ਨਹੀਂ ਜ਼ਿਆਦਾ ਖਾਣੇ, ਦੁੱਧ ਨਹੀਂ ਜ਼ਿਆਦਾ ਪੀਣਾ, ਹੈ ਨਾ। ਇੰਨਾ ਪਰਟੀਕੂਲਰ, ਜਿਮ ਜਾਣਾ ਆ, ਪੂਰਾ ਆਪਣਾ ਮੈਡੀਕਲ, ਲੋਕੀ 2 ਸਾਲਾਂ ਚ 3 ਸਾਲਾਂ ਚ ਇੱਕ ਵਾਰੀ ਨਹੀਂ ਕਰਾਉਂਦੇ, ਉਹ ਐਵਰੀ 6 months ਆਪਣਾ ਮੈਡੀਕਲ ਚੈੱਕਅਪ ਪੂਰਾ ਕਰਾਉਂਦਾ ਸੀ। ਅੱਛਾ, ਕਾਰਡਿਕ ਅਰੈਸਟ, ਕਾਰਡਿਕ ਅਰੈਸਟ, ਨੋ ਹਿਸਟਰੀ ਆਫ ਹਾਰਟ। ਉਹਦੇ 6 ਮਹੀਨੇ ਪਹਿਲਾਂ ਜਿਹੜਾ ਉਹਦਾ 6 ਮਹੀਨੇ ਵੀ ਨਹੀਂ, April ਚ ਜਿਹੜਾ ਉਹਦਾ ਹੋਇਆ ਆ ਸਾਰਾ ਮੈਡੀਕਲ ਟੈਸਟਿੰਗ, ਨਥਿੰਗ। ਬੜੀ ਹੈਰਾਨੀ ਦੀ ਗੱਲ ਹੈ ਜੀ, ਇਦਾਂ ਦੀਆਂ ਗੱਲਾਂ ਹੁੰਦੀਆਂ ਲੋਕਾਂ ਦੇ ਨਾਲ, ਤੇ ਆਪਣੇ ਸਾਹਮਣੇ ਹੁੰਦੀਆਂ, ਦੂਰ ਵੀ ਨਹੀਂ ਹੁੰਦੀਆਂ, ਤੇ ਅਸੀਂ ਫੇਰ ਵੀ ਇਸ ਚੀਜ਼ ਨੂੰ ਜਿਹੜਾ ਨਜ਼ਰਅੰਦਾਜ਼ ਕਰ ਦਿੰਦੇ ਆ ਕਿ ਵੀ ਸਾਨੂੰ ਕੁਝ ਨਹੀਂ ਹੋਣਾ, ਵੀ ਆਰ ਓਕੇ, ਵੀ ਆਰ ਸੇਫ ਐਂਡ ਸਾਊਂਡ। ਪੌਲ ਜੀ, ਪ੍ਰੋਬਲਮ ਇਹ ਆ ਕਿ ਵੀ ਆਰ ਇਨ ਦਾ ਡਿਨਾਇਲ ਮੋਡ, ਜਿਹੜਾ ਮੈਂ ਹਮੇਸ਼ਾ ਕਰਦੀ, ਅਸੀਂ ਲੋਕ ਡਿਨਾਇਲ ਚ ਜੀਂਦੇ ਆ। ਜਿਹੜਾ ਇਨਸਾਨ ਹੈ ਨਾ, ਇਨਸਾਨ ਦੀ ਫਿਤਰਤ ਆ ਡਿਨਾਇਲ ਚ ਜੀਣ ਦੀ, ਜੀ, ਹੈ ਨਾ। ਕਿਉਂਕਿ ਉੱਥੇ ਕੀ ਆ ਵੀ ਉਹਨੂੰ ਸਕੂਨ ਮਿਲਦਾ ਹੈ ਨਾ, ਕਿ ਇਟਸ ਓਕੇ, ਉਹਨੂੰ ਸਕੂਨ ਮਿਲਦਾ ਉੱਥੇ ਡਿਨਾਇਲ ਚ ਜਾ ਕੇ, ਵੀ ਜੇ ਮੈਂ ਇਹਨੂੰ ਐਕਸੈਪਟ ਕਰੂੰ। ਜਦੋਂ ਅਸੀਂ ਐਕਸੈਪਟ ਕਰਦੇ ਹਾਂ, ਇਟਸ ਪੇਨਫੁਲ, ਟਰੂਥ ਇਜ਼ ਪੇਨਫੁਲ, ਬਟ ਇਟ ਰਿਲੀਵਸ ਅਸ। ਟਰੂਥ ਪੇਨਫੁਲ ਤੇ ਹੈਗਾ ਆ, ਪਰ ਉਹ ਨਾਲ ਹੀ ਲਿਬਰੇਟਿੰਗ ਵੀ ਹੈ। ਹਾਂਜੀ, ਹੈ ਨਾ। ਜਿਹੜਾ ਡਿਨਾਇਲ ਹੈ ਉਹ ਅੱਛਾ ਆ, ਲਾਈਕ ਵੀ ਕੈਨ ਪੇਂਟ ਦਾ ਪਿੰਕ ਪਿਕਚਰ ਐਂਡ ਵੀ ਆਰ ਹੈਪੀ। ਸੋ ਪ੍ਰੋਬਲਮ ਇੱਥੇ ਆਉਂਦੀ ਹੈ ਵੀ ਅਸੀਂ ਜਦੋਂ ਯੰਗ ਹੈ, ਅਸੀਂ ਮੁਲਕ 'ਚ, ਮੈਂ ਸਭ ਤੋਂ ਪਹਿਲਾਂ ਕਹਿੰਦੀ ਹਾਂ ਵੀ ਜਦੋਂ ਅਸੀਂ ਇੰਡੀਆ 'ਚ ਸੀ ਨਾ, ਸਾਨੂੰ ਉਦੋਂ ਇੰਸ਼ੋਰੈਂਸਾਂ ਦੀ ਲੋੜ ਨਹੀਂ ਸੀ। ਜੀ, ਜੀ। ਕਿਉਂ ਨਹੀਂ ਸੀ ਲੋੜ ਲਾਈਫ ਇੰਸ਼ੋਰੈਂਸ ਦੀ? ਹੁਣ ਸਾਡੇ ਆਪਣੇ ਪੇਰੈਂਟਸ ਦੀ ਗੱਲ ਕਰ ਲਓ, ਜਾਂ ਅੱਜ ਵੀ ਜੇ ਅਸੀਂ ਇੰਡੀਆ ਵਾਪਸ ਚਲੇ ਜਾਈਏ, ਕੋਠੀਆਂ ਸਾਡੀਆਂ ਪੇਡ ਆਫ ਆ, ਉਹਦੇ ਤੇ ਕੋਈ ਕਰਜ਼ਾ ਨਹੀਂ ਆ ਜੀ, ਬੈਂਕ ਬੈਲੈਂਸ ਦੇ ਵਿੱਚ ਲੱਖਾਂ ਰੁਪਏ ਪਏ ਹੋਣਗੇ, ਉਹਦੀ ਕੋਈ ਟੈਨਸ਼ਨ ਨਹੀਂ ਹੈ, ਠੀਕ ਹੈ ਨਾ। ਫਿਰ ਉੱਥੇ ਕੀ ਆ ਵੀ ਤੁਹਾਡੇ ਸਿਰ ਦੇ ਉੱਤੇ ਕੋਈ ਕਰਜ਼ਾ ਨਹੀਂ ਆ, ਤੁਹਾਡੇ ਜਿਹੜੇ ਖਰਚੇ 4 ਭੈਣ ਭਰਾ ਨਾਲ ਉਸੇ ਵੇਲੇ ਜੁੜ ਜਾਂਦੇ, ਜੇ ਘਰ ਦੇ ਵਿੱਚ ਕੋਈ ਅਨਹੋਣੀ ਹੋ ਜੇ, ਉਂਝ ਭਾਵੇਂ ਮੂੰਹ ਵੱਟ ਕੇ ਬੈਠੇ ਰਹਿਣ, 4 ਜਣੇ 8 ਪਾਸੇ ਮੂੰਹ ਕਰਕੇ ਬੈਠੇ ਹੋਣ, ਪਰ ਜਰਾ ਕੁ ਦੁੱਖ ਆਇਆ ਨਹੀਂ, ਜਰਾ ਕੁ ਪਤਾ ਲੱਗਾ ਵੀ ਕੋਈ ਹਸਪਤਾਲ ਪਹੁੰਚਿਆ ਨਹੀਂ, ਸਾਰੇ ਇਕੱਠੇ ਹੋ ਜਾਂਦੇ। ਬਿਲਕੁਲ ਸਹੀ ਗੱਲ ਹੈ ਜੀ, ਰਾਈਟ। ਸੋ ਇੱਥੇ ਇਹ ਪ੍ਰੋਬਲਮ ਹੈ ਵੀ ਇੱਥੇ ਜਿੰਨੇ ਮਰਜ਼ੀ ਇਕੱਠੇ ਹੋ ਜਾਣ, ਕੋਈ ਤੁਹਾਡੇ ਕੋਲ ਹਸਪੀਟਲ ਕੋਈ ਐਡਮਿਟ ਹੋ ਗਿਆ ਤੇ ਉਹ ਤੁਹਾਨੂੰ ਆ ਕੇ $2 ਦਾ ਕਾਰਡ ਫੜਾ ਜਾਏਗਾ, ਉਹਦੇ ਵਿੱਚ $100 ਹੀ ਰੱਖ ਕੇ ਜਾਏਗਾ ਜੀ, ਹੈ ਨਾ।
ਸੋ ਹਾਂਜੀ ਮੁਸ਼ਕਿਲ ਆ ਵੀ ਹਰ ਚੀਜ਼ ਤੇ ਕਰਜ਼ੇ ਤੇ ਆ ਇੱਥੇ। ਕਹਿਣ ਨੂੰ ਘਰ ਮੇਰਾ ਆ, ਪਰ ਕੀ ਤੁਸੀਂ ਆਪਾਂ ਸੋਚਦੇ ਵੀ ਘਰ ਮੇਰਾ ਆ? ਕਹਿਣ ਨੂੰ ਕਾਰ ਮੇਰੀ ਆ, ਕਾਰ ਮੇਰੀ ਆ ਨਹੀਂ ਆ। ਸਟ੍ਰੈਸ ਜਿਹੜਾ ਜੀ ਬਹੁਤ ਜ਼ਿਆਦਾ ਹਰ ਇੱਕ ਚੀਜ਼ ਦਾ ਹੈਗਾ। ਵੈਸੇ ਵੀ ਜਿਹੜੀ ਹਾਊਸ ਹੋਲਡ ਡੈਟ ਹੈਗਾ ਬਹੁਤ ਜ਼ਿਆਦਾ ਵਧਿਆ ਹੋਇਆ, ਅਸੀਂ ਉਹਦੇ ਬਾਰੇ ਵੀ ਗੱਲ ਕਰਾਂਗੇ ਕਦੇ ਨਾ ਕਦੇ। ਵੈਸੇ ਬਿਲਕੁਲ ਕਰਦੇ ਜੀ, ਰਹੀਦਾ ਹਾਊਸ ਹੋਲਡ ਪ੍ਰੋਗਰਾਮ ਦੇ ਵਿੱਚ। ਡੈਟ ਵਧਿਆ ਹੈ, ਹਾਊਸ ਹੋਲਡ ਡੈਟ ਵਧਿਆ, ਉਹਦੇ ਨਾਲ ਸਟ੍ਰੈਸ ਵਧੀ ਹੈ। ਬਟ ਅਸੀਂ ਇਹਨਾਂ ਸਾਰੀਆਂ ਹੀ ਗੱਲਾਂ ਦੀ ਜਿਹੜੀ ਗੱਲ ਕਰਦੇ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ 85 to 90% of your assets pass on to your next generation, 85 to 90%, then please invest ਜੀ of your income towards insurance planning. ਬਹੁਤ ਜ਼ਿਆਦਾ ਨਹੀਂ ਕਹਿੰਦੇ ਅਸੀਂ, 5 to 10% of your income towards insurance planning. ਜੀ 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 So ਬਿਲਕੁਲ। as always, before saying sat sri akal to you, I will say you don't have to start with $500 a month or $1,000 a month. ਜੇ ਤੁਹਾਨੂੰ ਲੱਗਦਾ ਕਿ ਮੈਂ ਡਾਲਰ ਆ ਡੇ ਤੋਂ ਸ਼ੁਰੂ ਕਰਨਾ ਚਾਹਨਾ ਆ ਜਾਂ ਕਰਨਾ ਚਾਹਨੀ ਆ ਪਾਲਿਸੀ, ਪਲੀਜ਼ ਡੂ ਸੋ। ਦੂਸਰੀ ਗੱਲ ਜਿਹੜੀ ਮੈਂ ਰਿਕੁਐਸਟ ਕਰੂੰਗੀ ਸਾਰਿਆਂ ਨੂੰ, do not ignore the partner who is staying at home by saying ਵੀ ਇਹਦੀ ਜੇ ਡੈਥ ਹੋ ਜਾਂਦੀ ਹੈ ਤੇ ਮੈਨੂੰ ਕਿਹੜੀ ਪੈਸੇ ਦੀ ਲੋੜ ਹੈ, ਮੈਂ ਪੈਸਾ ਬਣਾ ਰਿਹਾ ਵਾਂ ਜਾਂ ਮੈਂ ਪੈਸੇ ਬਣਾ ਰਹੀ ਹਾਂ, ਰਾਈਟ? ਸੋ ਪਾਰਟਨਰਸ ਦੇ ਵਰਕ ਦੇ ਐਜ਼ ਯੂ ਵਰਕ ਇਨ ਯੂਨੀਸਨ, ਤੁਸੀਂ ਇੱਕੋ ਹੀ ਗੱਡੀ ਦੇ ਦੋ ਪਹੀਏ ਹੋ, ਹੈ ਨਾ, ਕਿ ਉਹ ਇੱਕ ਦੀ ਵੀ ਜੇ ਹਵਾ ਘੱਟ ਹੋ ਗਈ ਤੇ ਦੂਸਰੇ ਵਾਸਤੇ ਕੈਰੀ ਕਰਨਾ ਈਜ਼ੀ ਨਹੀਂ ਹੋਣਾ। ਬਿਲਕੁਲ ਸਹੀ ਗੱਲ ਹੈ। ਜਿਹੜਾ ਤੁਹਾਡਾ ਪਾਰਟਨਰ ਸਟੇ ਐਟ ਹੋਮ ਪਾਰਟਨਰ ਵੀ ਹੈਗਾ ਆ, ਉਹਦੀ ਵੀ ਲਾਈਫ ਇੰਸ਼ੋਰੈਂਸ, ਉਹਦੀ ਐਕਚੁਅਲੀ ਲਾਈਫ ਇੰਸ਼ੋਰੈਂਸ ਦੀ ਤੁਹਾਨੂੰ ਜ਼ਿਆਦਾ ਲੋੜ ਹੈ। ਇੱਕ ਸਟੱਡੀ ਦੇ ਅਕੋਰਡਿੰਗ ਜਿਹੜੇ ਹਾਊਸ ਆਪਾਂ ਕਹਿ ਸਕਦੇ ਪੇਰੈਂਟ ਆ, ਰਾਈਟ, ਜਿਹਨੂੰ ਆਪਾਂ ਹਾਊਸ ਵਾਈਫ ਜਾਂ ਹਾਊਸ ਹਸਬੈਂਡ ਕਹਿੰਦੇ ਆ, the parent who is taking care of children goes under more than 1,000 times of stress than a corporate boss. Very right. Can you believe that? I totally believe that ਜੀ। ਫੈਮਿਲੀ ਡਾਇਨਾਮਿਕਸ ਬੜੇ ਹੁੰਦੇ ਆ। ਹਾਂਜੀ, ਐਨੀਵੇਜ਼ ਤੁਹਾਡਾ ਟਾਈਮ ਹੋ ਗਿਆ ਜਾਣ ਦਾ ਮੈਨੂੰ ਲੱਗਦਾ। ਅੱਜ ਮੈਂ ਥੋੜਾ ਜਿਹਾ ਛੇਤੀ, ਹਾਂਜੀ ਮਾਫੀ ਚਾਹੂੰਗੀ ਜੀ ਜੀ, ਨੋ ਪ੍ਰੋਬਲਮ ਜੀ। ਤੁਸੀਂ ਸਾਡਾ ਪ੍ਰੋਗਰਾਮ ਪਿੱਛੇ ਜੇ ਲਗਾਤਾਰ ਚਲਾਇਆ, ਤੁਹਾਡੇ ਜੀ ਬੜੇ ਸ਼ੁਕਰਗੁਜ਼ਾਰ ਆ। ਸਰਬਜੀਤ ਜੀ ਨੂੰ ਕਾਲ ਕਰਨ ਲਈ ਤੁਸੀਂ ਇਹਨਾਂ ਨੂੰ 416-879-3039 ਤੇ ਕਾਲ ਕਰ ਲਿਓ। 416-879-3039। ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਵਾਪਸ ਮੁੜ ਕੇ ਆਉਂਦੇ ਹਾਂ। ਜਾਇਓ ਨਾ ਕਿਧਰੇ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894,
or reach me out at 639-998-1992. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get. From a Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Past experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. PC24RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24RETV ਦੇ ਬਾਕੀ ਦੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੁਸੀਂ ਹੁਣੇ ਸੁਣਿਆ ਸਰਬਜੀਤ ਲੁੱਧੜ ਨੂੰ ਇੰਸ਼ੋਰੈਂਸ ਉੱਤੇ ਗੱਲਬਾਤ ਕਰਦੇ। ਤੁਸੀਂ ਉਹਨਾਂ ਨੂੰ ਕਾਲ ਕਰਨੀ ਚਾਹੋ 416-879-3039 ਤੇ ਕਾਲ ਕਰ ਸਕਦੇ ਹੋ। ਤੁਹਾਨੂੰ ਇੱਕ ਟੁਕਵੀਂ ਤੇ ਚੰਗੀ ਸਲਾਹ ਦੇਣਗੇ ਤੇ ਤੁਸੀਂ ਉਸ ਸਲਾਹ ਨਾਲ ਬੈਨੀਫਿਟ ਲੈ ਸਕਦੇ ਹੋ। ਅਸੀਂ ਜਿਹੜੀ ਗੱਲ ਕੀਤੀ ਸੀ ਸ਼ੁਰੂ ਦੇ ਵਿੱਚ ਉਹ ਕੀਤੀ ਸੀ ਕਿ ਰੀਮੋਡਲਿੰਗ ਕੈਨੇਡਾ ਹਾਊਸਿੰਗ ਮਾਰਕੀਟ ਜਿਹੜੀ ਹੈ ਉਹਨੇ ਜਿਹੜਾ ਬੈਂਕ ਆਫ ਕੈਨੇਡਾ ਦਾ ਜਿਹੜਾ ਡਿਸੀਜ਼ਨ ਸੀਗਾ
ਕਿ ਰੇਟ ਵਧਾ ਦਿੱਤੇ ਜਾਣੇ ਚਾਹੀਦੇ ਆ, ਉਹਨੂੰ ਬੜਾ ਪ੍ਰਭਾਵਿਤ ਕੀਤਾ। ਜਿਹੜੀ ਐਕਸੈਸ ਡਿਮਾਂਡ ਹੋ ਗਈ ਇਕੋਨਮੀ ਦੇ ਵਿੱਚ, ਐਕਸੈਸ ਡਿਮਾਂਡ, ਰਿਸੈਸ਼ਨ ਅਤੇ ਜਿਹੜੀ ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ ਸਭ ਤੋਂ ਵੱਡਾ ਫਾਰਮੂਲਾ ਕੀ ਹੈ ਕਿ ਡਿਮਾਂਡ ਨੂੰ ਖਤਮ ਕਰ ਦਿਓ। ਪਰ ਡਿਮਾਂਡ ਜੇ ਆਊਟਪੇਸ ਕਰ ਰਹੀ ਹੈ ਸਪਲਾਈ ਨੂੰ, ਅਤੇ ਉਹਦੇ ਨਾਲ ਹੋਣਾ ਕੀ ਹੈ ਕਿ ਸਮਵਨ ਇਜ਼ ਗੋਇੰਗ ਟੂ ਸੀ ਮੋਰ ਵੈਲਿਊ ਇਨ ਐਨ ਆਈਟਮ ਦੈਨ ਅਦਰ ਕੰਪੈਟੀਟਰਸ। ਜੇ 25 ਬੰਦਿਆਂ ਨੂੰ ਇੱਕ ਔਰੰਜ ਚਾਹੀਦਾ ਅਤੇ ਔਰੰਜ ਇੱਕੋ ਹੀ ਹੈ, ਉਹਨਾਂ 'ਚੋਂ ਇੱਕ ਬੰਦਾ ਇਹੋ ਜਿਹਾ ਜਿਹਨੂੰ ਲੱਗਦਾ ਕਿ ਯਾਰ ਇਹ ਔਰੰਜ ਮੇਰੇ ਲਈ ਲਾਈਫ ਐਂਡ ਡੈਥ ਦਾ ਮਸਲਾ ਹੈ, ਅਤੇ ਯਕੀਨ ਮੰਨਿਓ ਕਿ ਇਹਨੇ ਔਰੰਜ ਦੇ ਪੈਸੇ ਜਿਹੜੇ ਆ ਉਹ ਜ਼ਿਆਦਾ ਦੇ ਦੇਣੇ। ਠੀਕ ਹੈ ਜੀ, ਉਹਨੇ ਕਹਿਣਾ ਠੀਕ ਹੈ ਡਾਲਰ ਇੱਕ ਦਾ ਮਿਲਦਾ, ਮੈਂ $10 ਦੇਣ ਨੂੰ ਤਿਆਰ ਹਾਂ। ਹੁਣ ਉਹਦੇ ਨਾਲ ਕਿਉਂ ਨਾ ਕਿ ਸਾਰੇ ਚਾਰੇ ਪਾਸੇ ਜਿਹੜੀ ਹੈ ਔਰੰਜ ਦਾ ਰੇਟ ਜਿਹੜਾ $10 ਬਣ ਜਾਣਾ। ਅਗਲੇ ਨੇ 10 ਤੋਂ ਵੀ ਉੱਪਰ ਵੇਚਣ ਦੀ ਕੋਸ਼ਿਸ਼ ਕਰਨੀ ਕਿ ਭਾਈ ਜੇ ਇੱਕ ਇੱਦਾਂ ਦਾ ਆਇਆ ਸੀ ਤਾਂ ਹੋ ਸਕਦਾ ਹੈ ਕਿ ਹੋਰ ਇੱਦਾਂ ਦਾ ਬੰਦਾ ਤੁਰਿਆ ਫਿਰੇ ਜਿਹਨੂੰ ਜ਼ਰੂਰਤ ਹੈ ਜ਼ਿਆਦਾ। ਪਰ ਕਈ ਵਾਰੀ ਨਹੀਂ ਹੁੰਦਾ, ਕਈ ਵਾਰੀ ਕੋਈ ਹੀ ਪ੍ਰੋਪਰਟੀ ਹੁੰਦੀ ਹੈ ਜਾਂ ਕੋਈ ਹੀ ਪ੍ਰੋਡਕਟ ਹੁੰਦੀ ਹੈ ਜਿਹੜੀ ਕਿ ਓਵਰ ਸੈਲ ਕਰਦੀ ਹੈ। ਇਹਨੂੰ ਟ੍ਰੈਡੀਸ਼ਨ ਬਣਾ ਲੈਣਾ ਸਾਡੇ ਲਈ ਕੋਈ ਅਕਲ ਦੀ ਗੱਲ ਵੀ ਨਹੀਂ ਗੀ, ਪਰ ਗੱਲ ਹੈ ਕਿ ਔਰੰਜ ਖਰੀਦਣ ਵੇਲੇ ਤੁਹਾਡੇ ਕੋਲ ਰਿਪਰੈਜ਼ੈਂਟੇਸ਼ਨ ਨਹੀਂ ਹੁੰਦੀ, ਮਕਾਨ ਖਰੀਦਣ ਵੇਲੇ ਜ਼ਰੂਰ ਹੁੰਦੀ ਹੈ। ਤੁਸੀਂ ਉਦੋਂ ਡਿਸਕਸ ਕਰ ਸਕਦੇ ਹੋ, ਪ੍ਰਾਈਸ ਦੀ ਐਨਾਲਿਸਿਸ ਕਰ ਸਕਦੇ ਹੋ, ਅਤੇ ਤੁਸੀਂ ਆਪਣੇ ਕਲਾਇੰਟ ਨੂੰ ਮੈਂਸ਼ਨ ਕਰ ਸਕਦੇ ਹੋ ਭਾਈ ਲਿਮਿਟ ਹੈਗੀ ਆ ਇੰਨੇ ਤੋਂ ਇੰਨੇ, ਇਸ ਤੋਂ ਉੱਪਰ ਜਾਣ ਦਾ ਕੋਈ ਫਾਇਦਾ ਨਹੀਂ। ਜੇ ਸਾਰੀ ਇੱਦਾਂ ਸੋਚਣ ਲੱਗ ਜਾਣ, ਯਕੀਨ ਮੰਨਿਓ ਕਿ ਮਕਾਨਾਂ ਦੀਆਂ ਕੀਮਤਾਂ ਜਿਹੜੀਆਂ ਬੜੀਆਂ ਰੀਜ਼ਨੇਬਲ ਵਧਣਗੀਆਂ। ਇੱਦਾਂ ਨਹੀਂ ਵਧਣਗੀਆਂ ਕਿ ਯਾਰ 50,000 ਵੱਧ ਗਿਆ, ਲੱਖ ਵੱਧ ਗਿਆ, 2 ਲੱਖ ਵੱਧ ਗਿਆ। ਇੱਕ ਤੁਸੀਂ ਉਹਨਾਂ ਸਾਰੇ ਜਿਹੜੇ ਰਾਈਡਰ ਹੁੰਦੇ ਨਾ ਲੱਗੇ ਲਿਸਟਿੰਗ ਉੱਤੇ, ਜਿੱਥੇ ਲਿਖਿਆ ਹੁੰਦਾ ਕਿ ਜੀ ਸੋਲਡ 130,000 ਓਵਰ ਆਸਕਿੰਗ, ਤੁਸੀਂ ਉਹਨਾਂ ਨੂੰ ਤਵੱਜੋ ਦੇਣੀ ਟੋਟਲੀ ਛੱਡ ਦਿਓ। ਉਹ ਸਾਰੇ ਯੂਜ਼ਲੈਸ ਰਾਈਡਰਸ ਹੈ, ਇਟ ਡਜ਼ ਨੋਟ ਮੀਨ ਐਨੀਥਿੰਗ। ਸੋ ਐਕਚੁਅਲ ਪ੍ਰਾਈਸ ਕੀ ਹੈ, ਕਿੰਨਾ ਉੱਪਰ ਗਿਆ ਕਿੰਨਾ ਥੱਲੇ ਗਿਆ, ਸ਼ੁੱਡ ਨਾਟ ਬੀ ਜਜਡ ਫਰੋਮ ਦ ਲਿਸਟਿੰਗ ਪ੍ਰਾਈਸ, ਇਟ ਸ਼ੁੱਡ ਬੀ ਜਜਡ ਫਰੋਮ ਦ ਮਾਰਕੀਟ ਵੈਲਿਊ ਆਫ ਦ ਪ੍ਰੋਪਰਟੀ। ਮਾਰਕੀਟ ਵੈਲਿਊ ਜਿਹੜੀ ਹੁੰਦੀ ਹੈ ਉਹ ਡਿਟਰਮਿਨ ਕੀਤੀ ਜਾਂਦੀ ਹੈ ਜਦੋਂ ਇੱਕ ਐਜੂਕੇਟਿਡ ਬਾਇਰ, ਜਿਹਨੂੰ ਪ੍ਰੂਡੈਂਟ ਬਾਇਰ ਵੀ ਕਹਿੰਦੇ ਆ, ਇੱਕ ਨੋਰਮਲ ਮਾਰਕੀਟ ਦੇ ਵਿੱਚ ਕਿਸੇ ਚੀਜ਼ ਦਾ ਇੱਕ ਪ੍ਰਾਈਸ ਦੇਣਾ ਚਾਹੁੰਦਾ, ਉਹਨੂੰ ਕਹਿੰਦੇ ਆ ਮਾਰਕੀਟ ਵੈਲਿਊ। ਸੋ ਉਹ ਮਾਰਕੀਟ ਵੈਲਿਊ ਤੋਂ ਹੋ ਸਕਦਾ 5,000 ਉੱਪਰ ਵੀ ਨਾ ਗਿਆ ਹੋਵੇ, ਪਰ ਲਿਸਟਿੰਗ ਹੋ ਸਕਦਾ 2 ਲੱਖ ਥੱਲੇ ਲੱਗੀ ਹੋਵੇ। ਸੋ ਇਟ ਡਜ਼ਨਟ ਮੈਟਰ। ਸੋ ਜਿਹੜੀ ਔਨਗੋਇੰਗ ਐਕਸੈਸ ਡਿਮਾਂਡ ਇਨ ਦ ਇਕੋਨਮੀ ਹੈਗੀ ਹੈ, ਇਨਕਲੂਡਿੰਗ ਅ ਰੀਸੈਂਟ rebound in existing home sales, contributed to Bank of Canada's decision to increase the rate earlier this month. ਜਿਹੜੀ ਮਿੰਟ ਉਹਨਾਂ ਨੇ ਸਮਰੀ ਕੱਢੀ ਹੈ ਕੋਈ ਆਪਣੀ, ਉਹਨਾਂ ਲਿਖਿਆ ਜਿਹੜੀ ਜੂਨ 7 ਦੀ ਮੋਨੀਟਰੀ ਪਾਲਿਸੀ ਮੀਟਿੰਗ ਸੀਗੀ, 6 member governing council had debated whether the latest economic data warranted an immediate rate hike or whether it should wait until its July meeting, but signal that a hike was imminent. In the end, the council decided that enough data had been received that a more restrictive policy was needed. So when they talk about restrictive policy, then it means the rates are going to go up, or either if they are on a hold, the bank is ready to increase it. So the data included first quarter gross domestic product data, which showed growth of 3.1% above the bank's forecast of 2.3%. So GDP ਜਿਹੜੀ ਹੈ ਟੈਕਨੀਕਲੀ ਥੱਲੇ ਜਾਣੀ ਚਾਹੀਦੀ ਹੈ ਜਦੋਂ ਇਨਫਲੇਸ਼ਨ ਨੂੰ ਕੰਟਰੋਲ ਕੀਤਾ ਜਾਂਦਾ। ਜੋ ਡਿਮਾਂਡ ਘਟਣੀ ਹੈ, ਪ੍ਰੋਡਕਸ਼ਨ ਘਟਣੀ ਚਾਹੀਦੀ ਹੈ, ਪ੍ਰੋਡਕਸ਼ਨ ਘਟਣੀ ਹੈ ਅਤੇ ਓਵਰਆਲ ਗੁੱਡ ਪ੍ਰੋਡਿਊਸਡ ਸਰਵਿਸ ਘਟਦੀਆਂ, ਦੈਟ ਰਿਡਿਊਸਿਸ ਦਾ ਗ੍ਰੋਸ ਡੋਮੈਸਟਿਕ ਪ੍ਰੋਡਕਟ। ਸੋ ਉਹ ਕੀ ਹੈ ਕਿ 0.8 ਉੱਪਰ ਆਈ, ਐਜ਼ ਵੈਲ ਐਜ਼ ਏ ਰਾਈਜ਼ ਇਨ ਕੰਜ਼ਿਊਮਰ confidence and slowing disinflationary momentum. Disinflationary momentum. ਮਿੰਟਸ ਜਿਹੜੇ ਹੈ ਜਿਹੜਾ ਰਿਲੀਜ਼ ਕੀਤੇ ਗਏ ਉਹਨਾਂ 'ਚ ਇਹ ਵੀ ਲਿਖਿਆ ਗਿਆ ਜਿਹੜੀ ਕੰਜ਼ੰਪਸ਼ਨ ਗਰੋਥ ਵਾਸ ਸਰਪ੍ਰਾਈਜ਼ਿੰਗਲੀ ਵੈਰੀ ਸਟਰੋਂਗ ਐਟ 5.8% with demand being seen in both goods and services. So ਜਦ ਤੱਕ ਡਿਮਾਂਡ ਵਧੂਗੀ ਉਦੋਂ ਤੱਕ ਜਿਹੜੀ ਆਪਣੀ GDP ਹੈ ਉਹਨੇ ਵਧਣਾ ਹੀ ਵਧਣਾ. It is overall production of goods and services.
ਸੋ ਇਹਨਾਂ ਨੇ ਫਿਰ ਡਿਸਾਈਡ ਕੀਤਾ ਕਿ ਇਕੋਨਮੀ ਜਿਹੜੀ ਹੈ ਬੜਾ ਕਲੀਅਰ ਆ ਕਿ ਇਹ ਐਕਸੈਸ ਡਿਮਾਂਡ ਚੱਲ ਰਹੀ ਹੈ ਤੇ ਇਹਨੂੰ ਰੀਬੈਲੈਂਸਿੰਗ ਕਰਨ ਨੂੰ ਟਾਈਮ ਲੱਗਣਾ। ਡਿਮਾਂਡ ਸਪਲਾਈ ਦੀ ਰੀਬੈਲੈਂਸਿੰਗ ਹੋਣੀ, ਇਟਸ ਗੋਇੰਗ ਟੂ ਟੇਕ ਸਮ ਟਾਈਮ ਦੈਨ ਦੇ ਐਕਸਪੈਕਟਡ। ਸੋ ਮੋਰ ਰੀਸੈਂਟ ਡੇਟਾ ਜਿਹੜਾ ਉਹਨਾਂ ਕੋਲ ਆਇਆ, particularly increase in the housing resale, ठीक है जी, suggested additional momentum in household sector demand. It continued. Growth in the second quarter was therefore viewed as likely to be stronger than forecast in April. The monetary policy report discuss किया गया. Resale housing data for May released after the Bank of Canada rate hike confirmed that the council's concerns were warranted. Data released by CREA, which is Canadian Real Estate Association, last week showed national home sales were up 5.1% in May compared to April, posing a fourth straight monthly increase. So since reaching a low in January, home sales have rebounded 20%. So home prices ਜਿਹੜੇ ਪਹਿਲਾਂ ਹੀ ਪਿਛਲੇ 3 ਮਹੀਨੇ ਤੋਂ ਵਧਦੇ ਜਾ ਰਹੇ ਸੀਗੇ, at the time of bank's June 7 rate meeting posted yet another increase in May. So ਇਹ ਹੋਰ ਉੱਪਰ ਮਕਾਨ ਦਾ ਰੇਟ ਚਲੇ ਗਏ, ਐਵਰੇਜ ਪ੍ਰਾਈਸ ਜਿਹੜੇ ਆ। ਸੋ ਲਾਸਟ ਵੀਕ ਜਿਹੜੀ ਕਲੀਅਰ ਰਿਪੋਰਟ ਨੇ ਇਹ ਅਨਾਉਂਸ ਕੀਤਾ। So resale home prices feed into CPI inflation with a 1 month lag. So ਜਿਹੜਾ ਅੱਜ ਦੀ ਪ੍ਰਾਈਸ ਹੈਗੀ ਹੈ ਇਹਨਾਂ ਦਾ ਅਗਲੇ ਮਹੀਨੇ ਤੇ ਇਫੈਕਟ ਪੈਣਾ। ਸੋ ਇਨਫਲੇਸ਼ਨ ਜਿਹੜੀ ਹੈ ਸਾਨੂੰ ਪਤਾ ਕਿ ਦੂਸਰਾ ਕੰਸਰਨ ਸੀ। ਇਨਫਲੇਸ਼ਨ ਦਾ ਕੰਸਰਨ ਜਿਹੜਾ ਕੀ ਹੋਇਆ ਕਿ 4.4 ਤੇ ਚਲੇ ਗਈ ਫਰੋਮ 4.3 in March. Despite banks' forecast that inflation would continue to decline, it went up, even though slightly, 0.1%. But how significant 0.1% is, I don't know, but maybe it is a big number for the analyst in the Bank of Canada and setup. ਜਿਹੜੀ ਹੈਡਲਾਈਨ ਇਨਫਲੇਸ਼ਨ ਹੈਗੀ ਆ 8.1 ਸੀਗੀ ਲਾਸਟ ਜੂਨ ਦੇ ਵਿੱਚ, ਉਹ ਗਿਰ ਕੇ ਜਿਹੜੀ ਹੈ ਥੱਲੇ ਆਈ ਹੈ। ਠੀਕ ਹੈ, ਇਟ ਹੈਜ਼ ਕਮ ਡਾਊਨ, ਇਟ ਸਟਿਲ ਇਜ਼ ਅਬਵ ਬੈਂਕਸ ਜਿਹੜਾ ਟਾਰਗੇਟ ਰੇਟ ਹੈਗਾ 2% ਦਾ, ਉਹਦੇ ਤੋਂ ਹਾਲੇ ਵੀ ਇਹ ਉੱਪਰ ਹੈਗੀ ਹੈ। ਸੋ ਇਹਨੂੰ ਥੱਲੇ ਲੈ ਕੇ ਆਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਹੈ। ਉਹ ਕੋਸ਼ਿਸ਼ ਇਹੀ ਹੈ ਕਿ ਰੇਟ ਜਿਹੜਾ ਉਹ ਚੱਕਿਆ ਗਿਆ। ਗਵਰਨਿੰਗ ਕੌਂਸਲ ਨੇ ਇਹ ਵੀ ਕੰਸਰਨ ਉਠਾਇਆ ਕਿ ਭਾਈ ਪਿਛਲੇ ਸਾਲ ਦੇ ਨਾਲੋਂ ਜਿਹੜੇ ਮੇਜਰ ਆਫ ਇਨਫਲੇਸ਼ਨ ਜਿਹੜੇ ਆ ਉਹ ਕੰਟੀਨਿਊ ਡਿਕਲਾਈਨ ਆ। 3 ਮੰਥ ਜਿਹੜੀ ਕੋਰ ਇਨਫਲੇਸ਼ਨ ਦੀ ਰੀਡਿੰਗ ਹੈਗੀ ਆ ਉਹ ਡਾਊਨਵਰਡ ਟ੍ਰੈਂਡ ਨਹੀਂ ਸ਼ੋ ਕਰ ਰਹੀ, ਰਾਦਰ ਇਹ ਅਪ੍ਰੈਲ ਵਿੱਚ ਉੱਪਰ ਚਲੀ ਗਈ। ਜਿਹੜੇ year over year core measures of inflation continue to decline. 3-month measures of core inflation were not showing a downward trend. 3 ਮਹੀਨੇ ਸੀਗੇ ਉਹ ਨਹੀਂ ਸੀ ਕਰ ਰਹੇ ਡਾਊਨਵਰਡ, ਪਰ ਪਿਛਲੇ ਸਾਲ ਨਾਲੋਂ ਕੋਰ ਇਨਫਲੇਸ਼ਨ ਜ਼ਰੂਰ ਥੱਲੇ ਟ੍ਰੈਂਡ ਕਰ ਰਹੀ ਸੀਗੀ। ਐਂਡ ਇਨ ਫੈਕਟ ਜਿਹੜੀ ਹੈ ਇਹ ਪਿਛਲੇ 3 ਮਹੀਨਿਆਂ ਤੋਂ ਬਾਅਦ ਇਹ ਅਪ੍ਰੈਲ ਵਿੱਚ ਫਿਰ ਉੱਪਰ ਚਲੀ ਗਈ। ਸੋ ਜਿਹੜੀ ਇਹ ਕੋਰ ਇਨਫਲੇਸ਼ਨ ਹੈਗੀ ਆ ਇਹਦੇ 'ਚ ਵੋਲਾਟਾਈਲ ਆਈਟਮ ਜਿਹੜੀਆਂ ਉਹ ਕੱਢ ਦਿੰਦੇ, ਜਿਵੇਂ ਫੂਡ ਨਿਕਲ ਗਿਆ, ਐਨਰਜੀ ਨਿਕਲ ਗਈ। ਠੀਕ ਹੈ, ਇਹ ਵੀ ਉੱਪਰ ਚਲੇ ਗਈ। ਕੋਰ ਇਨਫਲੇਸ਼ਨ ਦੇ ਵਿੱਚ ਜਿਹੜੀਆਂ ਵੋਲਾਟਾਈਲ ਪ੍ਰੋਡਕਟ ਹੈ ਉਹਨਾਂ ਨੂੰ ਅਸੀਂ ਕੰਸੀਡਰ ਨਹੀਂ ਕਰਦੇ। ਠੀਕ ਹੈ, ਜਿਹੜੇ ਇਕੋਨੋਮਿਸਟ ਹੈਗੇ ਆ ਉਹ ਕੰਸੀਡਰ ਨਹੀਂ ਕਰਦੇ ਤਾਂ ਕਿ ਇੱਕ ਯੂਨੀਫਾਰਮ ਡੇਟਾ, ਰਿਲਾਇਬਲ ਡੇਟਾ ਪ੍ਰੋਡਿਊਸ ਕੀਤਾ ਜਾ ਸਕੇ। ਸੋ ਆਲਸੋ ਰੋਜ਼ ਇਨ ਅਪ੍ਰੈਲ ਫॉर द फर्स्ट टाइम since September 2022। ਸੋ ਇਹ ਇੱਕ ਹੋਰ ਕੰਸਰਨ ਹੋ ਗਿਆ। ਸੋ GDP ਵਧਣਾ, ਮਕਾਨਾਂ ਦੇ ਰੇਟ ਵਧਣਾ, ਹਾਊਸਿੰਗ ਰੀਬਾਊਂਡ 20% ਤੋਂ ਉੱਪਰ ਚਲੇ ਜਾਣਾ ਜਨਵਰੀ ਤੋਂ ਬਾਅਦ। ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਜਿਹੜੀ ਕੋਰ ਇਨਫਲੇਸ਼ਨ ਹੈਗੀ ਆ, ਜਿਹੜੇ ਮੇਜਰਸ ਹੈਗੇ ਆ ਉਹਨਾਂ ਦਾ ਲਗਾਤਾਰ 3 ਮਹੀਨੇ ਤੋਂ ਉੱਪਰ ਜਾਣਾ, ਇਹ ਸਾਰੇ ਜਿਹੜੇ ਫੈਕਟਰ ਆ ਇਕੱਠੇ ਹੋ ਕੇ ਬੈਂਕ ਵਾਸਤੇ ਇੱਕ ਐਨਫ ਐਵੀਡੈਂਸ ਬਣ ਗਈ ਭਾਈ ਰੇਟ ਉੱਪਰ ਜਾਣਾ ਹੀ ਚਾਹੀਦਾ। ਹੁਣ ਦੂਸਰੇ ਪਾਸੇ ਇੱਥੇ ਐਮਪਲੋਇਮੈਂਟ ਦੀ ਖਬਰ ਤੇ ਨਹੀਂ ਕੀਤੀ, ਪਰ ਹਾਲੇ ਵੀ ਅਨਐਮਪਲੋਇਮੈਂਟ ਜਿਹੜਾ ਰੇਟ ਹੈਗਾ
ਉਹ ਹਲੇ ਵੀ ਜਿਹੜਾ ਲੋ ਹੈ। ਬੈਂਕ ਆਫ ਕੈਨੇਡਾ ਵੁੱਡ ਲਾਈਕ ਟੂ ਸੀ ਇਟ ਮੋਰ ਦੈਨ ਇਟ ਵੁੱਡ ਬੀ। ਦੂਸਰੇ ਪਾਸੇ ਜਿਹੜਾ ਇਕੋਨੋਮਿਕ ਫਰੰਟ ਦੇ ਉੱਤੇ ਅਸੀਂ ਰਾਇਲ ਬੈਂਕ ਆਫ ਕੈਨੇਡਾ ਦੀ ਰਿਪੋਰਟ ਪੜ੍ਹਦੇ ਹਾਂ, ਜਿਹਨੂੰ ਇੱਕ ਸਪੈਂਡਿੰਗ ਟਰੈਕਰ ਦੇ ਤੌਰ 'ਤੇ ਪ੍ਰੋਡਿਊਸ ਕੀਤਾ ਜਾਂਦਾ ਬੈਂਕ RBC ਵੱਲੋਂ। ਉਹ ਕਹਿੰਦੀ ਆ ਕਿ Canadian consumer spending on discretionary services tracking higher so far in second quarter, supported by strong travel spending. ਟਰੈਵਲ ਦੇ ਲੋਕੀ ਹਾਲੇ ਵੀ ਬਹੁਤ ਜ਼ਿਆਦਾ ਖਰਚ ਕਰ ਰਹੇ ਆ, ਕਿਉਂਕਿ ਟਰੈਵਲ ਜਿਹੜੇ ਲੋਕੀ ਬੰਨੇ ਹੋਏ ਸੀ ਨਾ ਵੀ ਨਹੀਂ ਅਸੀਂ ਜਾ ਸਕਦੇ ਬਾਹਰ, ਹੁਣ ਉਹ ਉੱਠ ਖੜੇ ਆ, ਉਹ ਕਹਿੰਦੇ ਅਸੀਂ ਜਾਣਾ ਹੀ ਜਾਣਾ ਘੁੰਮਣ। ਸੋ ਦੈਟਸ ਓਕੇ, ਸਾਰੀ ਦੁਨੀਆ ਜਾ ਰਹੀ ਹੈ। ਇੰਨਾ ਜ਼ਰੂਰ ਹੈ ਕਿ ਜੇ ਜ਼ਿਆਦਾ ਦੂਰ ਨਹੀਂ ਜਾ ਸਕਦੇ ਤਾਂ ਇੱਥੇ ਘੱਟੋ ਘੱਟ ਨੇੜੇ ਘੁੰਮੀ ਜਾਂਦੇ ਆ, ਵਿਦਿਨ ਕੈਨੇਡਾ ਸੈਰਾਂ ਕਰ ਰਹੇ ਆ, ਪਰ ਜਾ ਜ਼ਰੂਰ ਰਹੇ। ਸੋ ਇਹ ਕਹਿੰਦੇ ਆ ਕਿ ਹਾਲੇ ਵੀ ਅਬਾਊਟ ਹਾਫ ਦਾ ਪੇਸ ਆਫ ਗਰੋਥ ਓਵਰ April ਰਨ ਕਰ ਰਹੀ ਹੈ। ਹਾਲੇ ਵੀ ਗਰੋਥ ਹੈਗੀ ਹੈ, ਪਰ ਘਟੀ ਹੈ ਗਰੋਥ, 50% 'ਤੇ ਚੱਲ ਰਹੀ ਹੈ ਕੰਪੇਅਰ ਟੂ Q1। ਪਰਚੇਜ਼ਸ ਆਫ ਡਿਸਕ੍ਰਿਸ਼ਨਰੀ ਗੁੱਡਸ ਵੀ ਜਿਹੜੀਆਂ ਨੇ April ਤੇ ਮਈ ਦੇ ਵਿੱਚ ਵੱਧ ਗਈਆਂ, ਹਾਲਾਂਕਿ ਉਹ ਜਿਹੜੇ ਪਿਛਲੇ ਸਾਲ ਦੇ ਨਾਲੋਂ ਲੋਅਰ ਲੈਵਲ 'ਤੇ ਚੱਲ ਰਹੇ ਆ। ਜਿਹੜੇ ਰਿਟੇਲਰ ਦੀ ਜਿਹੜੀ ਸੇਲ ਦੀ ਕੀਤੀ ਜਾਂਦੀ ਗੱਲ, ਆਟੋ ਇੰਡਸਟਰੀ ਨੂੰ ਮਾਈਨਸ ਕਰਕੇ, ਹੈਵ ਬੀਨ ਲਿਟਲ ਚੇਂਜਡ ਸੋ ਫਾਰ ਇਨ ਦਾ ਸੈਕਿੰਡ ਕੁਆਰਟਰ। ਮਾਰਚ 'ਚ ਡਿਕਲਾਈਨ ਕੀਤੇ, April 'ਚ ਲਿਫਟ ਕੀਤੇ ਅਤੇ ਮਈ 'ਚ ਵੀ ਲਿਫਟ ਕੀਤੇ। ਸੋ ਇਹ ਜਿਹੜੀ ਬਹੁਤ ਅਰਲੀ ਸਟੈਟਿਸਟਿਕ ਵੱਲੋਂ ਦਿੱਤੀ ਗਈ ਖਬਰ, ਕੈਨੇਡਾ ਰਿਪੋਰਟਸ ਦੀ ਸਟੈਟਿਸਟਿਕ ਕੈਨੇਡਾ ਦੀ ਰਿਪੋਰਟ ਹੈਗੀ ਆ ਕਿ ਜਿਹੜੀ ਇਹ ਨੰਬਰ ਤੁਹਾਨੂੰ ਡਿਸਕਸ ਕੀਤੇ ਜਾ ਰਹੇ ਆ ਕਿ ਸੇਲਸ ਫਰੋਮ ਸਮ ਰਿਟੇਲਰਸ ਹੈਵ ਬੀਨ ਲਿਟਲ ਚੇਂਜ, ਬਹੁਤ ਘੱਟ ਫਰਕ ਪਿਆ। ਇਨ ਮਾਰਚ ਇਹਦੇ 'ਚ ਆਟੋ ਵਾਲੀ ਨੂੰ, ਆਟੋ ਰਿਟੇਲਰ ਨੂੰ ਕੱਢਿਆ ਗਿਆ, ਉਸ ਦੂਜੇ ਦੀ ਗੱਲ ਕੀਤੀ ਹੈ। ਉਹ ਕਹਿੰਦੇ ਮਾਰਚ ਦੇ ਵਿੱਚ ਡਿਕਲਾਈਨ ਹੋਏ, April ਦੇ ਵਿੱਚ ਉਹਨਾਂ ਨੇ ਫਿਰ ਪਿਕਅਪ ਕਰ ਲਿਆ। ਸੋ ਬੇਸਿਕਲੀ ਇਟਸ ਨੋਟ ਬੀਨ ਅ ਹਿਊਜ ਡਿਫਰੈਂਸ। ਬਾਹਰ ਤੇ ਰੈਸਟੋਰੈਂਟ ਦੀ ਜਿਹੜੀ ਸਪੈਂਡਿੰਗ ਹੈਗੀ ਹੈ ਉਹ ਵੀ ਮਾਈਨਰ ਹੀ ਚੇਂਜ ਹੋਈ ਹੈ, ਜਿਹੜੀ ਉਹਨਾਂ ਦੀ ਟਰੈਕਿੰਗ ਹੈਗੀ ਹੈ। ਟਰੈਵਲ ਸਪੈਂਡਿੰਗ ਜਿਹੜੀ ਹੈ ਉਹ ਕੰਟੀਨਿਊ ਟੂ ਰਨ ਸਟਰੋਂਗ ਇਨ ਸੈਕਿੰਡ ਕੁਆਰਟਰ, ਕੰਸਿਸਟੈਂਟ ਵਿਦ ਰਾਈਜ਼ਿੰਗ ਰਿਪੋਰਟਡ ਏਅਰਪੋਰਟ ਪੈਸੇਂਜਰ ਟ੍ਰੈਫਿਕ। ਜਿਹੜੀਆਂ ਟਰੈਵਲ ਦੇ ਵਾਸਤੇ ਜਿਹੜੇ ਪ੍ਰਾਈਜ਼ ਹੈਗੇ ਆ ਉਹ ਹਾਲੇ ਵੀ ਵਧੇ ਹੋਏ ਆ, ਪਰ ਜਿਹੜੇ April ਦੇ ਫੇਅਰਸ ਕਹਿੰਦੇ ਹੈਗੇ ਆ ਉਹ ਪਿਛਲੇ ਸਾਲ ਦੇ ਨਾਲੋਂ ਲੋਅਰ ਲੈਵਲ 'ਤੇ ਟਰੈਂਡ ਕਰਦੇ ਸੀ ਸਿੰਸ ਸਮਰ 2021। ਕੰਜ਼ਿਊਮਰ ਸਪੈਂਡਿੰਗ ਜਿਹੜੀ ਹੈ ਸਟਿਲ ਲੁਕਸ resilient even as higher debt payments and inflation cut into households' purchasing power. Still, the pace of spending appears likely to slow from the 5.7 annualized surge in the first quarter. ਉਹ ਕਹਿੰਦੇ ਆ ਕਿ ਅਸੀਂ ਐਕਸਪੈਕਟ ਕਰਦੇ ਹਾਂ ਕਿ ਹਾਊਸਹੋਲਡ ਡੈਟ ਸਰਵਿੰਗ ਰੇਸ਼ੋ ਜਿਹੜੀਆਂ ਨੇ ਇਹ ਵਧਣ ਗਈਆਂ ਹੋਰ, ਐਂਡ ਕੰਜ਼ਿਊਮਰ ਡਿਲਿੰਕੁਐਂਸੀ ਰੇਟ ਜਿਹੜੇ ਆ are flagging softer spending to follow over the second half of this year. ਰਿਟੇਲ ਸੇਲ ਜਿਹੜੀਆਂ ਨੇ ਉਹਨਾਂ ਬਾਰੇ ਗੱਲ ਕੀਤੀ ਹੈ ਕਿ ਕੈਨੇਡੀਅਨ ਸਪੈਂਡਿੰਗ ਰੈਸਟੋਰੈਂਟ ਦੇ ਵਿੱਚ ਲੋਕੀ ਖਰਚ ਕਰ ਰਹੇ ਆ। ਮੈਂ ਦੇਖਿਆ ਲੋਕੀ ਘਰਾਂ 'ਚ ਰੋਟੀਆਂ ਘੱਟ ਬਣਾ ਰਹੇ ਆ, ਬਾਹਰ ਜਾ ਕੇ ਜ਼ਿਆਦਾ ਖਾ ਰਹੇ ਆ, ਵਿਚ ਇਜ਼ ਨੋਰਮਲ। ਅੱਜ ਕੱਲ੍ਹ ਜਿਹੜਾ ਜ਼ਮਾਨਾ ਇੱਦਾਂ ਹੀ ਚੱਲ ਰਿਹਾ। ਸੋ ਵੀ ਕੈਨ ਨਾਟ ਡੂ ਮਚ ਅਬਾਊਟ ਇਟ, ਬਟ ਦਿਸ ਇਜ਼ ਹਾਊ ਥਿੰਗਸ ਆਰ। ਸੋ ਸਾਡਾ ਜਿਹੜਾ ਪ੍ਰੋਗਰਾਮ ਹੈ ਇਹ 5 ਚੈਨਲ ਦੇ ਉੱਤੇ ਅਸੀਂ ਬ੍ਰੌਡਕਾਸਟ ਕਰਦੇ ਹਾਂ, YouTube ਦੇ ਉੱਤੇ, Facebook ਦੇ ਉੱਤੇ, LinkedIn ਦੇ ਉੱਤੇ, Twitter ਦੇ ਉੱਤੇ, TikTok ਦੇ ਉੱਤੇ। ਤੁਸੀਂ ਸਾਨੂੰ ਕਿਸੇ ਵੀ ਪਲੇਟਫਾਰਮ 'ਤੇ ਕਨੈਕਟ ਕਰ ਸਕਦੇ ਹੋ, ਆਪਣੇ ਸਵਾਲ ਜਵਾਬ ਸਾਡੇ ਨਾਲ ਕਰ ਸਕਦੇ ਹੋ ਅਤੇ ਅਸੀਂ ਬੜੇ ਖੁਸ਼ ਹੋਵਾਂਗੇ ਤੁਹਾਨੂੰ ਜਵਾਬ ਦੇ। ਪ੍ਰਵੀਨ ਪਟੇਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਸਾਡੇ ਬ੍ਰੌਡਕਾਸਟ 'ਤੇ ਬੜੀਆਂ ਨਾਈਸ ਇਮੋਜੀਜ਼ ਚਾੜ ਦਿੰਦੇ ਹੋ, ਦੈਟਸ ਕੂਲ, ਵੈਰੀ ਨਾਈਸ। ਸੋ ਪ੍ਰਵੀਨ ਪਟੇਲ, ਡਾਕਟਰ PPP, ਬੜੀ ਮਸ਼ਹੂਰ ਸ਼ਖਸੀਅਤ ਹੈ ਜੀ, ਇਹਨਾਂ ਨੂੰ ਦੇਖ ਕੇ ਲੋਕ ਖੁਸ਼ ਹੋ ਜਾਂਦੇ ਆ। ਸੋ ਇਹ ਜਿਹੜਾ ਡੇਟਾ ਜਿਹੜਾ ਅਸੀਂ ਤੁਹਾਡੇ ਨਾਲ ਡਿਸਕਸ ਕੀਤਾ, ਇਹ ਅਸੀਂ ਸਾਰਾ ਬਗੈਰ ਕਿਸੇ ਰਿਪਰੈਜ਼ੈਂਟੇਸ਼ਨ ਅਤੇ ਵਾਰੰਟੀ ਤੋਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ, ਠੀਕ ਹੈ। ਇਹਦੇ 'ਚ ਕਿਉਂਕਿ ਥਰਡ ਪਾਰਟੀ ਵੱਲੋਂ ਬਣਾਇਆ ਜਾਂਦਾ, ਪਰ ਇੰਨੀ ਗੱਲ ਜ਼ਰੂਰ ਹੈ ਕਿ ਜਿਹੜਾ ਡੇਟਾ ਕ੍ਰੀਏਟ ਕਰਦੇ ਹੈ ਪਾਰਟੀਆਂ, ਉਹ ਬਹੁਤ ਹੀ ਰਿਲਾਇਬਲ ਨੇ। ਉਹਨਾਂ ਦਾ ਡੇਟਾ ਜਿਹੜਾ ਆਈ ਕੈਨ ਟੈਲ ਯੂ ਇਟਸ ਐਕਸਟ੍ਰੀਮਲੀ ਰਿਲਾਇਬਲ। ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਜੀ ਬਿਲਕੁਲ ਠੀਕ ਠਾਕ ਆ, ਕੋਈ ਇਹਦੇ 'ਚ
ਦਿੱਕਤ ਨਹੀਂ, ਯੂ ਕੈਨ ਡਿਪੈਂਡ ਔਨ ਇਟ। ਪਰ ਜੇ ਤੁਸੀਂ ਮੈਨੂੰ ਕਹੋਗੇ ਜੀ ਮੈਨੂੰ ਗਰੰਟੀ ਦਿਓ, ਅਨਫੋਰਚੂਨੇਟਲੀ ਦੈਟ ਇਜ਼ ਵਾਟ ਆਈ ਕੈਨ ਨਾਟ ਡੂ, ਨਹੀਂ ਦਿੱਤੀ ਜਾ ਸਕਦੀ ਗਰੰਟੀ। ਸੋ ਉਸ ਤੋਂ ਇਲਾਵਾ ਜਿਹੜਾ ਸਾਡੇ ਨਾਲ ਪਿੱਛੇ ਜੇ ਕਿਸੇ ਨੂੰ ਅਸੀਂ ਰੈਂਟ ਟੂ ਓਨ ਬਾਰੇ ਗੱਲ ਕੀਤੀ ਸੀਗੀ, ਉਹਨਾਂ ਦਾ ਮੈਨੂੰ ਫੇਰ ਸਵਾਲ ਆਇਆ, ਮੇਰਾ ਕੁਝ ਗਲਾ ਖਰਾਬ ਸੀ, ਨਹੀਂ ਕਰ ਸਕਿਆ। ਰੈਂਟ ਟੂ ਓਨ ਇਜ਼ ਏ ਕੰਪਲੀਕੇਟਡ ਪ੍ਰੋਸੈਸ। ਇਹਦੇ 'ਚ ਜਿਹੜੀਆਂ ਰਿਕੁਆਇਰਮੈਂਟਸ ਨੇ ਉਹਦੇ 'ਚ ਇਹ ਹੈ ਕਿ ਵੀ ਨੀਡ ਟੂ ਅੰਡਰਸਟੈਂਡ ਯੂਰ ਲੌਂਗ ਟਰਮ ਗੋਲ, we need to see if you would be able to close the property after a set period of time। ਜੇ ਤੁਸੀਂ ਕਹਿੰਦੇ ਜੀ ਮੈਂ ਡਿਵੋਰਸ ਲਿਆ ਤੇ ਮੈਨੂੰ 2-3 ਸਾਲ ਬਾਅਦ ਮੈਂ ਸਟੇਬਲ ਹੋ ਜਾਊਂਗਾ, ਮੇਰੀ ਇਨਕਮ ਸੈੱਟ ਹੋ ਜਾਏਗੀ, ਆਈ ਵਿਲ ਹੈਵ ਸੋਰਟਡ ਆਲ ਦ ਥਿੰਗਸ ਵਿਦ ਮਾਈ ਸਪਾਊਸ, ਮੈਂ ਕਰਾ ਲੂੰਗਾ ਕਲੋਜ਼ਿੰਗ 2 ਸਾਲ ਬਾਅਦ, ਦੈਟਸ ਓਕੇ। ਵੀ ਵਿਲ ਸਟਿਲ ਨੀਡ ਟੂ ਅਸੈਸ ਯੂਰ ਇਨਕਮ ਤੇ ਤੁਹਾਡੀ ਡਾਊਨ ਪੇਮੈਂਟ ਕਿੰਨੀ ਹੈ। ਜਿਨ੍ਹਾਂ ਲੋਕਾਂ ਦਾ ਕ੍ਰੈਡਿਟ ਮਾੜਾ ਹੈ ਉਹਨਾਂ ਲਈ ਪ੍ਰੋਗਰਾਮ ਵਧੀਆ ਰੈਂਟ ਟੂ ਓਨ ਦਾ। ਉਹਨਾਂ ਦਾ ਮਸਲਾ ਇਹ ਹੈ ਕਿ ਉਹ ਜੇ ਫਸਟ ਟਾਈਮ ਹੋਮ ਬਾਇਰ ਹੈਗੇ ਆ ਅਤੇ ਜਿਹੜਾ ਫਸਟ ਟਾਈਮ ਹੋਮ ਬਾਇਰ ਬੈਨੀਫਿਟ ਸ਼ਾਇਦ ਉਹਨਾਂ ਨੂੰ ਨਾ ਮਿਲ ਸਕੇ, ਕਿਉਂਕਿ ਜੇ ਕ੍ਰੈਡਿਟ ਡਾਊਨ ਆ ਤਾਂ ਇਹ ਲੈਂਡਰ 'ਤੇ ਆਊਟ ਹੋ ਗਏ, ਅਤੇ ਜੇ ਬੀ ਲੈਂਡਰ ਕੋਲ ਜਾਂਦੇ ਆ ਤਾਂ ਉਹ ਸਾਨੂੰ ਕਹਿੰਦੇ ਆ ਕਿ 20% ਡਾਊਨ ਪੇਮੈਂਟ ਲੈ ਕੇ ਆ। 20% ਡਾਊਨ ਪੇਮੈਂਟ ਜੇ ਨਹੀਂ ਹੈਗੀ ਤਾਂ ਸਾਡੇ ਕੋਲ ਉਹਦਾ ਕੀ ਇਲਾਜ ਅਸੀਂ ਕੱਢ ਸਕਦੇ, ਠੀਕ ਹੈ ਜੀ। ਸੋ ਉਹਦੇ ਲਈ ਤੁਹਾਨੂੰ 20% ਕਰਨੀ ਪੈਣੀ ਹੈ। ਪਰ ਐਨੀਵੇਜ਼ ਤੁਹਾਡੀ ਇਨਕਮ ਬੜੇ ਮਾਇਨੇ ਰੱਖਦੀ ਹੈ ਕਿ ਤੁਹਾਡੀ ਇਨਕਮ ਦੀ ਸਟੈਬਿਲਿਟੀ ਆਫ ਯੂਰ ਇਨਕਮ, ਕਿ ਤੁਸੀਂ ਜਿੱਥੇ ਕੰਮ ਕਰ ਰਹੇ ਹੋ ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ, ਕਿੰਨੇ ਸਾਲ ਤੁਸੀਂ ਹੋਰ ਕੰਟੀਨਿਊ ਕਰਨਾ। ਸੋ ਇਹ ਰੈਂਟ ਟੂ ਓਨ ਦੇ ਵਿੱਚ ਇਹ ਚੀਜ਼ਾਂ ਇਵੈਲੂਏਟ ਕੀਤੀਆਂ ਜਾਂਦੀਆਂ। ਰੈਂਟ ਟੂ ਓਨ ਉਹਨਾਂ ਲੋਕਾਂ ਵਾਸਤੇ ਵੀ ਬੜਾ ਵਾਜਿਬ ਆ ਪ੍ਰੋਗਰਾਮ ਜਿਨ੍ਹਾਂ ਦੀ ਅੱਜ ਫਾਈਨੈਂਸ਼ੀਅਲ ਹਾਲਾਤ ਖਰਾਬ ਆ, ਪੇਮੈਂਟਾਂ ਵੱਧ ਗਈਆਂ, ਮਕਾਨ ਦੀ ਕਿਸ਼ਤ ਨਹੀਂ ਦੇ ਸਕਦੇ, ਕਿਰਾਇਆ ਦੇ ਸਕਦੇ, ਕਿਉਂਕਿ ਕਿਰਾਇਆ ਕਿਸ਼ਤਾਂ ਤੋਂ ਕਈ ਵਾਰੀ ਘੱਟ ਹੋ ਸਕਦਾ, ਠੀਕ ਹੈ। ਉਹ ਕਹਿੰਦੇ ਆ ਜੀ ਸਾਡਾ ਤੁਸੀਂ ਮਕਾਨ ਖਰੀਦ ਲਓ, ਅਸੀਂ ਇਹਨੂੰ 2 ਸਾਲ ਬਾਅਦ ਵਾਪਸ ਤੁਹਾਡੇ ਤੋਂ ਲੈ ਲਾਂਗੇ, ਪ੍ਰਾਈਸ ਫਿਊਚਰ ਦਾ ਤੈਅ ਹੋ ਜਾਂਦਾ। ਸੋ ਇਹਦੇ 'ਚ 2 ਕੰਪੋਨੈਂਟ, 2 ਨਹੀਂ 3 ਕੰਪੋਨੈਂਟ ਆ ਜਾਂਦੇ ਆ। ਇੱਕ ਜਿਹੜਾ ਰੈਂਟ ਟੂ ਓਨ ਵਾਲਾ ਬੰਦਾ ਜਿਹਨੇ ਕਰਨਾ, ਜਿਹਨੇ ਰਹਿਣਾ ਮਕਾਨ, ਇੱਕ ਉਹ ਜਿਹਨੇ ਮਕਾਨ ਤੁਹਾਡੇ ਲਈ ਖਰੀਦਣਾ, ਇੱਕ ਬ੍ਰੋਕਰੇਜ ਜਿਹੜੀ ਹੈਗੀ ਜਿਹਨੇ ਇਹ ਸਾਰਾ ਅਰੇਂਜਮੈਂਟ ਤੁਹਾਡੇ ਲਈ ਕਰਾਉਣਾ, ਅਤੇ ਚੌਥੀ ਪਾਰਟੀ ਤੁਸੀਂ ਕਹਿ ਲਓ ਕਿ ਰੀਅਲ ਸਟੇਟ ਫਰੰਟ ਦੇ ਉੱਤੇ। ਸੋ 4 ਪਾਰਟੀ ਦਾ ਸਿੰਕਰੋਨਾਈਜੇਸ਼ਨ ਜਿਹੜੀ ਹੈ ਚੱਲਣੀ ਹੈ। ਜਦੋਂ ਤੁਸੀਂ ਰੈਡੀ ਹੋ, ਤੁਹਾਡੀ ਜਿਹੜੀ ਹਿਸਟਰੀ ਲਿੱਤੀ ਜਾਂਦੀ ਹੈ, ਤੁਹਾਡੀਆਂ ਰਿਪੋਰਟਾਂ ਲਿੱਤੀ ਜਾਂਦੀਆਂ, ਤੁਹਾਡਾ ਇੱਕ ਐਪਲੀਕੇਸ਼ਨ ਕ੍ਰੀਏਟ ਕੀਤੀ ਜਾਂਦੀ ਹੈ। ਉਹ ਐਪਲੀਕੇਸ਼ਨ ਜਿਹੜੀ ਹੈ ਅਸੀਂ ਫਿਰ ਦਿੰਦੇ ਹਾਂ ਇੱਕ ਪੋਟੈਂਸ਼ੀਅਲ ਇਨਵੈਸਟਰ ਨੂੰ। ਇਨਵੈਸਟਰ ਫਿਰ ਦੇਖਦਾ ਉਹਨੂੰ ਅਤੇ ਉਹ ਸਾਨੂੰ ਦੱਸਦਾ ਕਿ ਬਈ ਉਹ ਇਹਦੇ ਲਈ ਕੰਫਰਟੇਬਲ ਹੈਗਾ ਕਿ ਨਹੀਂ ਹੈਗਾ, ਠੀਕ ਹੈ। ਹੁਣ ਤੁਸੀਂ ਕ੍ਰੈਡਿਟ ਮਾੜਾ, ਦੈਟਸ ਓਕੇ, ਇਹ ਲੈਂਡਰ ਤੁਹਾਨੂੰ ਦਿੰਦਾ ਨਹੀਂ, ਤੁਸੀਂ ਰੈਂਟ ਟੂ ਓਨ 'ਤੇ ਜਾਣਾ ਚਾਹੁੰਦੇ ਹੋ, ਤੁਸੀਂ ਕਹਿੰਦੇ ਮੇਰੇ ਕੋਲ 8% ਦੀ ਪੇਮੈਂਟ ਹੈਗੀ ਹੈ ਜਾਂ 5% ਹੈਗੀ ਹੈ, ਬਾਕੀ 15% ਪੇਮੈਂਟ ਜਿਹੜੀ ਹੈ ਇਨਵੈਸਟਰ ਨੇ ਉਹਦੇ 'ਚ ਪਾਣੀ। ਤੁਹਾਡੇ ਵਾਸਤੇ ਜਿਹੜਾ ਤੁਸੀਂ ਮਕਾਨ ਚੱਕੋਗੇ ਉਹਨੇ ਉਹ ਤੁਹਾਨੂੰ ਮਕਾਨ ਖਰੀਦ ਦੇਣਾ। ਹੁਣ ਤੁਹਾਡਾ ਉਹਨੇ ਰਾਈਟ ਵੇ ਇੱਕ ਡਾਕੂਮੈਂਟ ਸਾਈਨ ਕਰਨਾ ਜਿਹਨੂੰ ਕਹਿੰਦੇ ਆ ਆਪਸ਼ਨ ਟੂ ਪਰਚੇਜ਼, ਇੱਕ ਲੀਜ਼ ਐਗਰੀਮੈਂਟ, ਇੱਕ ਆਪਸ਼ਨ ਟੂ ਪਰਚੇਜ਼। ਤੁਸੀਂ 5% ਡਾਊਨ ਪੇਮੈਂਟ ਅਪ ਫਰੰਟ ਦੇਣੀ, ਠੀਕ ਹੈ। ਅਤੇ ਇਟਸ ਏ ਸਾਈਨ, ਇਟਸ ਏ ਟੋਕਨ ਆਫ ਟਰਸਟ, ਬਈ ਮੈਂ ਇਸ ਡੀਲ 'ਚੋਂ ਬਾਹਰ ਨਹੀਂ ਭੱਜਣ ਲੱਗਾ। ਇਨਵੈਸਟਰ ਨੇ 15% ਡਾਊਨ ਪੇਮੈਂਟ ਪਾ ਕੇ, ਮੌਰਗੇਜ ਲੈ ਕੇ, ਕਲੋਜ਼ਿੰਗ ਕੋਸਟ ਪੇ ਕਰਕੇ ਤੁਹਾਡੇ ਲਈ ਪ੍ਰੋਪਰਟੀ ਖਰੀਦ ਲਈ, ਤੁਹਾਨੂੰ ਉਹਨੇ ਰੈਂਟ 'ਤੇ ਚਾੜ੍ਹ ਦਿੱਤੀ। ਰੈਂਟ ਇਜ਼ ਆਲਵੇਜ਼ ਹਾਇਰ ਦੈਨ ਦ ਮਾਰਕੀਟ ਰੈਂਟ, ਕਿਉਂਕਿ ਇਹਦੇ 'ਚ ਤੁਸੀਂ ਇਹ ਸਮਝ ਲਓ ਕਿ ਤੁਸੀਂ ਮਕਾਨ ਓਨ ਕਰਦੇ, ਟਾਈਟਲ ਕਿਸੇ ਦਾ, ਪਰ ਤੁਹਾਡੇ ਕੋਲ ਇੱਕ ਆਫਰ ਆ ਕਿ ਤੁਸੀਂ ਇਹਨੂੰ ਅੱਜ ਤੋਂ 2 ਸਾਲ ਬਾਅਦ, 4 ਸਾਲ ਬਾਅਦ ਕਲੋਜ਼ ਕਰਾ ਸਕਦੇ, ਬਟ ਤੁਸੀਂ ਪੇਮੈਂਟ ਜਿਹੜੇ ਨੇ ਉਹ ਅੱਜ ਹੀ ਕਰਨੇ। ਸੋ ਉੱਥੇ ਐਕਸਪੈਕਟ ਨਾ ਕਰਿਓ ਕਿ ਜੀ 2000 ਰੈਂਟ ਜਾਂਦਾ ਸਾਨੂੰ 2000 ਹੀ ਮਿਲਣਾ ਚਾਹੀਦਾ, ਇਟ ਡਜ਼ਨਟ ਵਰਕ ਲਾਈਕ ਦੈਟ, ਠੀਕ ਹੈ ਜੀ। ਉਹਦੇ ਲਈ ਸਿਸਟਮ ਟੋਟਲੀ ਡਿਫਰੈਂਟ ਹੈ। ਸੋ ਉਸ ਤੋਂ ਬਾਅਦ ਜੇ ਤੁਹਾਡਾ ਕ੍ਰੈਡਿਟ ਮਾੜਾ, ਜੇ ਤੁਸੀਂ ਉਹਨੂੰ ਨਹੀਂ ਰਿਪੇਅਰ ਕਰ ਸਕਦੇ ਐਟ ਲੀਸਟ 6 months ਬਿਫੋਰ ਯੂਰ ਇੰਟੈਂਡਡ ਕਲੋਜ਼ਿੰਗ ਡੇਟ, ਤੁਹਾਨੂੰ ਪਤਾ ਹੈ ਕਿ ਤੁਹਾਡੀ ਮੌਰਗੇਜ ਨਹੀਂ ਹੋਣੀ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਨਵੈਸਟਰ ਤੁਹਾਨੂੰ ਕਹਿੰਦੇ ਆ ਕਿ 5% ਤਾਂ ਦਿੱਤਾ, ਪਰ ਮੈਂ ਤੈਨੂੰ ਚਾਹੁੰਦਾ ਕਿ ਇਨ ਐਡੀਸ਼ਨ ਟੂ ਯੂਰ ਮੰਥਲੀ ਰੈਂਟ ਯੂ ਪੇ ਮੀ 500 or 1000 or whatever amount
every month, and that amount will be given back to you on closing. So basically ਜੇ ਤੁਸੀਂ $1000 ਦਿੱਤਾ ਮੰਥਲੀ 2 ਸਾਲਾਂ ਦੀ ਤੁਹਾਡੀ ਕਲੋਜ਼ਿੰਗ ਆ 24,000 ਤੁਹਾਡਾ ਚਲਾ ਗਿਆ 5% ਤੁਸੀਂ ਪਹਿਲਾਂ ਦਿੱਤਾ 5% ਪਲੱਸ 24,000 ਤਾਂ ਡਾਊਨ ਪੇਮੈਂਟ ਡੈਫੀਨੇਟਲੀ ਜਿਹੜੀ ਆ ਉਹ ਮਿਨੀਮਮ ਤੋਂ ਉੱਪਰ ਚਲੀ ਚਾਂਸਿਸ ਤੁਹਾਡੇ ਵੱਧ ਜਾਂਦੇ then you work with your broker and the broker is going to arrange your mortgage first with some private lender or that has to be short term loan ठीक है और with some bank for open loan ठीक है उस तो बाद उन्हें ਤੁਹਾਨੂੰ ਸ਼ਿਫਟ ਕਰਨਾ ਜਦੋਂ ਤੁਹਾਡੇ ਕੋਲ ਆ ਗਿਆ ਇੱਕ ਵਾਰੀ ਟਾਈਟਲ ਪਹਿਲੇ ਤੁਹਾਡੀ ਕਲੋਜ਼ਿੰਗ ਟਾਈਟਲ ਵਾਸਤੇ ਫਿਰ ਤੁਹਾਡੀ ਕਲੋਜ਼ਿੰਗ ਜਿਹੜੀ ਹੈ ਮੌਰਗੇਜ ਵਾਸਤੇ ਕਰਾਣੀ ਹੈ ਸੋ ਦਿਸ ਇਜ਼ ਅ ਕਾਈਂਡ ਆਫ overall skeleton of this whole program but it requires a lot of information ਤੁਸੀਂ ਇਸ ਤੋਂ ਪਹਿਲਾਂ ਕਿ ਇਸ ਪ੍ਰੋਗਰਾਮ 'ਚ ਚੈਨ ਨਹੀਂ ਹੋ ਤੇ ਤੁਹਾਡੇ ਲਈ ਇੱਕ ਜ਼ਰੂਰੀ ਹੈ ਕਿ ਤੁਸੀਂ ਕਿਸੇ ਲਾਇਰ ਦੇ ਕੋਲੋਂ ਇੰਡੀਪੈਂਡੈਂਟ ਲੀਗਲ ਰਿਪਰੈਜ਼ੈਂਟੇਸ਼ਨ ਸਾਈਨ ਕਰਵਾ ਕੇ ਲੈ ਕੇ ਆਉਣੀ ਹੈ ਤੁਹਾਨੂੰ ਪ੍ਰੋਜੈਕਟ ਪੂਰਾ ਬਣਾ ਕੇ ਦਿੱਤਾ ਜਾਏਗਾ ਤੁਹਾਡੇ ਮੰਥਲੀ ਪੇਮੈਂਟ ਇੰਨੀਆਂ ਨੇ ਤੁਹਾਡਾ ਰੈਂਟਲ ਕ੍ਰੈਡਿਟਸ ਮੰਥਲੀ ਇੰਨੇ ਤੁਹਾਡੀ ਡਾਊਨ ਪੇਮੈਂਟ ਇੰਨੀ ਹੈ closing in here and you will come with the letter that you have evaluated it with your lawyer and you are good to go ਠੀਕ ਹੈ ਜੀ ਜੋ ਤੁਸੀਂ good to go ਕਹਿੰਦੇ ਹੋ ਉਸ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਆਪਣੇ ਐਕਸ਼ਨ ਦੇ ਵਿੱਚ ਚਲਾ ਜਾਂਦਾ ਤੁਹਾਡੇ ਲਈ ਮਕਾਨ ਤੁਸੀਂ ਲੱਭਣਾ ਉਹਨਾਂ ਨੇ ਤੁਹਾਡੇ ਲਈ ਕਲੋਜ਼ਿੰਗ ਕਰਾ ਦੇਣੀ this is how it works ਉਮੀਦ ਹੈ ਕਿ ਤੁਹਾਡਾ ਜਿਹਦਾ ਵੀ ਸਵਾਲ ਸੀਗਾ ਇਹ ਮੈਂ ਜਵਾਬ ਕੁਛ ਹੱਦ ਤੱਕ ਦੇ ਦਿੱਤਾ ਪਰ ਜੇ ਤੁਹਾਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਮੈਨੂੰ 647 424 0358 ਤੇ ਕਾਲ ਕਰ ਸਕਦੇ ਤੁਸੀਂ ਮੈਨੂੰ 647 333 2273 ਤੇ ਵੀ ਰੀਚ ਆਊਟ ਕਰ ਸਕਦੇ ਹੋ ਅੱਗੇ ਲੈਣੀ ਚਾਹਾਂਗੇ ਤੁਹਾਡੇ ਕੋਲੋਂ ਪਰ ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਗਵਾ ਲਿਆ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਵਿਛੜੀ ਰੂਹ ਨੂੰ ਆਪਣੇ ਚਰਨੀ ਜਗ੍ਹਾ ਦੇਵੇ ਤੁਹਾਨੂੰ ਇਸ ਆਉਣ ਜਾਣ ਦੇ ਚੱਕਰ ਤੋਂ ਉਸ ਰੂਹ ਨੂੰ ਆਉਣ ਜਾਣ ਦੇ ਚੱਕਰ ਤੋਂ ਮੁਕਤ ਰੱਖੇ ਤੁਹਾਨੂੰ ਪਰਮਾਤਮਾ ਇੰਨਾ ਕੁ ਤਾਕਤਵਰ ਕਰ ਦੇਵੇ ਕਿ ਤੁਸੀਂ ਸਦਮੇ 'ਚੋਂ ਬਾਹਰ ਨਿਕਲ ਕੇ ਆਪਣੀ ਜ਼ਿੰਦਗੀ ਨੂੰ ਆਪਣੇ ਰਸਤੇ ਲੈ ਕੇ ਜਾ ਸਕੋ ਆਗਿਆ ਦਿਓ ਜੀ ਕੱਲ੍ਹ ਤੁਹਾਨੂੰ ਮਿਲਾਂਗੇ ਅਸੀਂ ਸ਼ਾਮ ਨੂੰ 6 ਵਜੇ ਜੇ ਸਾਡਾ ਗਲਾ ਇੱਦਾਂ ਹੀ ਖੁੱਲ੍ਹਾ ਰਿਹਾ ਸਤਿ ਸ੍ਰੀ ਅਕਾਲ